कब हूँ मिट है नहीं रे पछतायो तत् बचार यह मथुरा जग तारन कौ अवतार बनायो जप्यो जिन अर्जन देव गुरु फिर संकट जोन गर्भ ना आयो जप्यो जिन अर्जन देव गुरु फिर संकट जोन गर्भ ना आयो सोए सनंदड़ी मेरा तन मन मौला नाम जपंदड़ी लाली पंध जलंदड़ी मेरा अंदर ठंडा गुर दर्शन देख निहाली। हाँ जी सज्जन सच्चा पातशाह सिर साहंद साहू जिस पास बैठिया सूही है सबना दा वेसाहू सतनाम श्री वाहे गुरु साहिब जी सोरठ महला पंजवा घर तीजा चौपदे एक ओंकार सतगुर प्रसाद मिल पंचो नहीं सहसा चुकाया सिकदार हो नह पतियाया उमरावो आगे चेरा मिल राजन राम निबेरा मिल पंचो नहीं सहसा चुकाया सिकदार हो नह पतियाया उमरावो आगे चेरा मिल राजन राम निबेरा वाहिगुरु जी का खालसा वाहिगुरु जी की फतेह। गुरु रूप गुरु की साजी नवाजी गुरु स्वरूप गुरु खालसा साध संगत जी धन गुरु ग्रंथ साहिब जी पातशाह महाराज के पावन वाक बबाणियां कहानियां पुत सपुत करेन इस पंक्ति के मुताबक आप गुरु के चरणों की हाजिरी भर के सपुत्र बन का यतन कर रहे हाँ। इहदा थोड़ा जिहा निर्णा करां बबाणियां कहानियां का भाव कि बजुर्गों के कारनामे बजुर्ग उम्र करके नहीं बजुर्ग कर्म करके बनता है। असी मता अपनी वड्डी उम्र जां चिट्टे दाड़े दा माण करिए ना भी मैं बजुर्गों ते सानू भुलेखा है। गुरमत निनमा मुताबक सवेरे आसा दी वार दा कीर्तन शाम दे टाइम ते रह राज साहब दा आपां पाठ करदे ते सुणदे आ। आसा दी वार दा कीर्तन सवेरे ते रह राज दा पाठ शाम नूं हुंदा है पर एक पौड़ी दो टाइम ते पढ़ी जांदी है। आसा दे वार दे संपूर्ण होण समें ते रह राज दे आरंभ समें हर जुग जुग भगत उपाया पैज रखदा आया राम राजे हरनाख दुई ठार मारिया प्रहलाद राया। ये पौड़ी दो वख वख मजहबां वख वख परिवारां दी नहीं एक परिवार की चर्चा एक परिवार की परिवार तो भाव प्यो ते पुत्र लेकिन प्यो नूं दुष्ट आख्या ते पुत्र नूं भगत आख्या
क्योंकि पुत्र दे कर्म चंगे ने ते बापू दे कर्म चंगे नहीं। जेड़ा उन्हूं भुलेखिया पाया ना हरनाक्ष नूं आपां पढ़ता लैने सुन भी लैने पर किते अपने अंदर कंघी मारीए ते साडे अंदर भी वो औगुण है। वो किहड़ा औगुण? उन्हूं भुलेखा पै गया मैं रब हाँ। जिमें आप भी आम समय कहने मैं भी कुछ हाँ, तो गुरमुखो जे कित गुरमत को विचारीए तो आप कुछ भी नहीं। गुरु ग्रंथ सच्चे पातशाह कहिंदे ए तन ढेरी थीसी, जेड़ा राज मार रूप जात जोबन पंजे ठग, इन्हां पंजां ने सानू ठगिया होया है। हकूमत दा नशा, पैसे दा नशा, जवानी ते सुंदरता दा नक्शा, गुरु ग्रंथ सच्चे पातशाह कहिंदे इन्हां मनुख नू ठग लिया। राज माल रूप जात जातां दा अंकार करी जाने आ, असी फलानी बरादरी दी आ, साडी गोत साडी जात उच्ची है। बाबा कबीर जी ने बड़ी स्पष्ट गल कही, कहिंदे जौ तो ब्राह्मण ब्राह्मणी जाया तो आन बाड़ काहे नहीं आया। जे तू कहना भी मैं उच्ची कुलदा मैं ब्राह्मण हाँ, तो मित्रा जिमें दूजिया का जन्म होया तेरा भी उस तरह, तो तू उच्चा क्यों? मुकदी गल असी ये पौड़ी नूं तां पढ़दे हाँ कि साड़ी मैं मर जाए। मैं मरेगी किवें? ऐसो गुण मेरो प्रभ जी कीन, पंच दोख और अंग रोग ए तन ते सगल दूर कीन। मेरे ते वैगुरू ने कृपा कीते ए पंजे ते पंजे दोष हंकार निवृत्त हो गया, हंकार निवृत्त हो गया। होया कदों? मैं तकरीबन मंजी साहब तो बेनती करता रहना, जदों भी धन गुरु ग्रंथ सच्चे पातशाह मत्था टेकते हो ना उदों पढ़िया करो अंदर, सगल द्वार को छाड़ कै गयो त्वारो द्वार, बाहें गए की लाज अस गोबिंददास द्वार। पातशाह मैं बड़े थावां ते भटकियां फिरिया, हुण तेरे दर ते आ गया, मेरी बाँह फड़ ली। फेरे चंद्रे मन का यकीन भी नहीं। नाल अगे ये पढ़ना, डंडौत बंधन अनकबार, सर्ब कला समरथ, डोलन ते राखो प्रभु नानक दे कर हथ। मेरे मन का कोई एतबार नहीं, मैं कदों डोल जा? संत बाबा अतर सिंह मस्तूवाणी साढ़े सिख पंथ विच बड़ी परमानीक हस्ती होए ने। संत बाबा अतर सिंह जी मस्तूवाणी वाले वो एक धारना लाते होंगे सन, मैनू कृपा करके रख ली जदों मैं डोला जदों मैं डोला, जदों मैं कितें डोल जा तो मेरे ते रहमत करके मैनू बचा ली। तो गुरमुखो मेरे कहन तो भाव साडा बाबा गुरु अर्जन देव महाराज उन्हां दी कहानी नूं चेते कर ली, आपां गुरु दे चरणां दी हाजरी भरने आं तां कि साडे जीवन नूं सेध मिल जाए ते असीं अपनी मंजिल नूं प्राप्त कर सकीए। मर्यादा दे मुताबक श्री अखंड पाठ साहब दे भोग पए ने, थोड़ी जी सुख मैं बेनती करां। ये जिहड़े पाठ ने ना ये रस्म नहीं, ये नहीं पिकली रस्म है, इहदा पिछोकड़ है हर गल दा। ये वक्री गल है साडी तुहाडे धार्मिक जे प्रचारकां साडी कमजोरी कि असीं तुहानूं पूर्ण तौर ते समझा नहीं सके, साडी कमजोरी है। जो भी आपां कर्म करदे आं इहनां पिछे कोई ना कोई बैकग्राउंड है, पिछोकड़ है। जिहड़ा अखंड पाठ है ना इहदी मर्यादा धन गुरु अमरदास महाराज, धन गुरु तेग बहादुर पातशाह महाराज ने प्रचलित की अखंड पाठ की। उहदा कारण यह सी कि जदों गुरु अर्जन सच्चे पातशाह महाराज ने
गुरु हर रहे सच्चे पातशाह महाराज नू गुरता गद्दी दी बख्शिश कर दिती ते माता नानकी ने कीरतपुर साहब गुरु हरगोबिंद सच्चे पातशाह नू बेनती की स्वामी जी जिदन अपने घर इह छोटा लाल तेग बहादुर जी आए सन ते तुसीं कहा सी वी इह महाबली पुरश है भारी पुरश है गद्दी तुसीं पोते नू दे दिती है। उदों गुरु हरगोबिंद सच्चे पातशाह महाराज प्रशादा छक के हाथ पूंज रहे सन कहन लगे नानकी जी झोली करो उन्हां झोली की कहन लगे नानकी इनू रुमाल करके ना जानी ये संसार की चादर बनेगा तू भागा वाली है इन्हों के करमां बली पुत्र का जन्म होएगा तू खड़ावेंगी दर्शन करेंगी। उस गल नू चेते करके जदों गुरु तेग बहादुर पातशाह संसार के जीवां नू तारदे तारदे प्रयागराज गए ने जिन्हों अजकल इलाहाबाद कहा जाता तो नाम है प्रयागराज माता नानकी ने गुरु तेग बहादुर पातशाह नू आख्या बेटा तुहाडे पिता के बचन ने भी नानकी तू महाबली पोते नू वेखेंगी खड़ावेंगी ते पुत्रा तेरे विआह नू तां 25 सालां तो वध समा हो गया हुण तेरे दाड़े विच वी चिट्टे आ गए ने। गुरु तेग बहादुर पातशाह कहण लगे माता जी गुरु के घर विच कोई घाटा नहीं आप अरदास बेनती करदे आ अखंड पाठ कराउने आ सब तो पहला अखंड पाठ गुरु तेग बहादुर पातशाह महाराज ने इलाहाबाद कराया और पांच ब्रह्म ज्ञानियों ने रौला लाइया बाबा सतीदास बाबा दयालदास बाबा मतीदास बाबा गुरबख्श ये पंजोखरे का सी ते पंजवां बाबा गुरदित्ता बाबे बुढ़े दे पोतरे का पोतरा इन्हां पंजां ने रौला लाइया और गुरु तेग बहादुर पातशाह ने अरदास कीती ते कलगीधर पातशाह ने इहदे ते मोहर लाई है जब ही जात त्रिवैणी भय पुन दान कर दिवस बताए तई प्रकाश मारा भयो पटना शहर विखे पव लयो। ये नाल मैं वा खास करके बेनती करा क्योंकि साड़ी ड्यूटी एहो जी है बाबा जी खंड पाठ कराया गल नहीं बनी ये तुहाडा साडे ते कॉमन सवाल है तुसी खंड पाठ कराउंदे हो मुड़ के सानू घे लेंदे ज्ञानी जी तुसी कहिंदे खंड पाठ कराओ ते गल नहीं बनी। अखंड पाठ विच कोई कमी नहीं करन ते कराउण वालियां च कमी है जिन्हां रौलां लाइया उन्हें आख्या भी इन्नियां बन गई तो इन्ने बन गए। तुसी गुरु ग्रंथ सच्चे पातशाह का प्रकाश कर दे हो केवल तो केवल पांच पौड़ियां जपजी साहब दियां पढ़ियां जांदियां ने तुसी एक दजे के मूँह वल वेख कहिंदे बाबा जी पांच पौड़ियां पढ़िया गई प्रसाद वरता दिओ तुसी तां जपजी साहब का पाठ सुन भी राजी नहीं तो गुरु को लोगे की बंदे दे घर एक बंदा आवे ना आम साधारण उहदे कोल ना बहिए तो कहिए भाई साहब आ बिस्कुट ने ते नाले चाह है तो मैं माड़ा जिहा बाजारों होवां वो बंदा टुट के पएगा मैं कदे चाह नहीं पीती तो कदे बिस्कुट नहीं वेखे। दीन दुनिया का माल गुरु ग्रंथ सच्चे पातशाह साडे घर आउंदा है असीं गुरु का सत्कार नहीं करदे लोगों के इकट्ठ करन की बजाय कितने गुरु ग्रंथ सच्चे पातशाह को भावना नाल बह करो अगर तुहाडी गल ना बने तो मेरा सिर ला रहा जी मैं गरंटी देना है मैनू गुरु ते इन्ना विश्वास है गुरु विच कोई कमी नहीं कमी साडे विच है। असीं कहिंदे पैने घंटे ला ले ते इन्ने बन गए तुसीं कहिंदे बाबे दिहाड़ी ते लियांदे ने तुसीं सानू गुरु के वजीर ही नहीं जाणिया ते गल किवें बणेगी। इस पासे मैं ना जावां जेड़ी सहज पाठ की मर्यादा ना वो अज के पुरब नाल संबंधित है अज के पुरब तो भाव जदों गुरु पंचम पातशाह महाराज शहीद हो गए पंजां सिखां ने आके गुरु हरगोबिंद सच्चे पातशाह नूं सारी घटना के बारे दस्या तां गुरमुखो उस मौके श्री अकाल तख्त साहब
सब तो पहला सहज पाठ बाबा बुढ़ा साहब ने किया। सहज पाठ की मर्यादा अकाल तख्त साहब तो आरंभ हुई, गुरु हरगोबिंद सच्चे पातशाह ने पाठ कराया, बाबा बुढ़ा जी ने संपूर्ण पाठ किया और ये मर्यादा उदों तो आरंभ हुई। रो विचार आपां जो धन गुरु तेग धन गुरु अर्जन देव सच्चे पातशाह की शहादत संबंध में आए हाँ, ये शहादत लफज हिंदुस्तान के किसी ग्रंथ में नहीं। मेरी जानकारी के मुताबिक मैं बहुता दावा नहीं करता क्योंकि वो भी हंकार हुंदा है। उपनिषद 18 पुराण 6 शास्त्र 27 सिमृतियां 4 वेद इन्हां दे एक अंग ते भी तुसीं किते शहीद लफ्ज़ लिखिया नहीं पढ़ सकोगे। ना रमायणा दे विच है, ना श्रीमद भागवत गीता दे विच है। कारण क्योंकि हिंदुस्तान का जो फलसफा है वो एक श्लोक के द्वारे घूमता है, अवश्य भगवतं कृतम कर्म शुभ शुभा। इहदा अर्थ है कर्म चंगे किते ने, कम माड़े किते ने, कर्मां दा फल भोगना ही पएगा। असी एक पंक्ति बड़े फकर नाल, बड़े माण नाल, बड़ी खुशी नाल पढ़ते हाँ, ज्ञान ध्यान किस कर्म ना जाना, सार ना जाना तेरी, सब ते वड्डा सतगुरु नानक जिन कर रखी मेरी। साडे ते अनमती लोग ये सवाल करते भी तुसी गुरु नानक पातशाह नूं वड्डा क्यों कहिंदे हो, कि बाकी दे इन्ने होए गुरु नानक वड्डा क्यों है। उहदा जवाब गुरमुखो ये मैं बेनती की है कि श्लोक साडे हिंदुस्तान का बड़ा पुरातन है, वो कहिंदा अवश्य में भगवतं कृतम कर्म शुभ शुभा, कर्म चंगे कर माड़े कर भोगने पैणगे। पुत लिबड़िया भी होवे, पुत भोड़ा भी होवे, पर मां फिर भी अपने बच्चे नूं जफ्फी पा के उहदा मत्था चुमदी है, मां दी ममता। इसे तरह गुरमुखो आपां पोतां ते गुरु साडी मां भी ते गुरु साडा प्यो भी है। आपां तां इह भी पढ़दे हां, तू मेरा पिता, तू है मेरा माता, तू मेरा बंधप, तू मेरा भ्राता, तू मेरा राखा। सबनी थाई तांपो कहा काढ़ा जियो, प्यो तू मेरा, मां तू मेरी, रिश्तेदार तू मेरा, भरा मेरा तू। जदों तू मेरे वाले तो मैनू किसी की परवाह नहीं। ये अर्थ ये ने, यह माज लगता शब्द है कि जे तू मेरे वाल है ना, ये भी आपू बहुत छोट भैन भरावान कंठ है, जा तू मेरे वाल है ता क्या मुछंदा, भी तू मेरे वाले तो कहदी मुछंदगी है, मैनू किसी की अधीनगी नहीं। गुरमुखो गुरु थाडा तां वड्डा है, गुर का शब्द काटे कोट कर्म। गुरमत क्यों वड्डी है, गुरु रामदास क्यों कहिंदे सिखो बाणी गुरु, गुरु है बाणी विच बाणी अमृत सारे, गुरबाणी कह सेवक जन मन प्रतख गुरु नस्तारे। जेड़ा गुरु का उपदेश है ना, ये करोड़ां कर्मां नूं बदल देंदा है। जेड़ा कदे बल किसे दियां मझां चोरी करदा सी ना, गुरु आया अपनी मौज विच, उहने जफ्फी पा के गुट्टों फड़ के ते मत्था चुम के आख्या सी विधि चंद सीना, गुरु का सीना जो वर मंगिया सोई दीना, कमी किसे गल की ना। तू मेरा हिरदा जो मंगेगा दयागा, तेनू किसी गल की कमी नहीं। ये तो ना गुरु की वड्याई, तो सदके जावा सिख दे। आप मंगते हैं कुड़ी ने आईलैट्स कर ली तो कनेडा चली जाए, अजकल बड़ा जोर है। तो मैं कहना भी गुरमुखो बाहर जाने की बजाए गुरु ग्रंथ सच्चे पातशाह कहिंदे कि अंदर भी आ, काहे रे मन खोजन जाई, कित्थे जंगलां च लभदा है।
ਕਿੱਥੇ ਕੈਨੇਡਾ ਵੀ ਜਾਣਾ ਪੁਰਾਣਾ ਗੀਤ ਹੁੰਦਾ ਸੀ ਉਹ ਧਾਰਮਿਕ ਸਭਾ 'ਚ ਬੋਲਣਾ ਫੱਬਦਾ ਨਹੀਂ ਕਿਤੇ ਵੀ ਜਾ ਕਰਮ ਤੇਰੇ ਨਾਲ ਹੀ ਜਾਣਗੇ ਕਰਮ ਜਾਣਗੇ ਹਰ ਥਾਂ 'ਤੇ ਆਪਾਂ ਵੇਹਨੇ ਖਬਰਾਂ ਕਿਹੋ ਜਿਹੀਆਂ ਮਾੜੀਆਂ ਖਬਰਾਂ ਉੱਥੇ ਆਉਂਦੀਆਂ ਨੇ ਇਸ ਪਾਸੇ ਮੈਂ ਨਾ ਜਾਵਾਂ ਰਹੋ ਵਿਚਾਰ ਲੋੜ ਇਸ ਗੱਲ ਦੀ ਹੈ ਅਸੀਂ ਕਿਤੇ ਅੰਤਰਮੁੱਖ ਹੋਈਏ ਉਹਨੂੰ ਅੰਦਰੋਂ ਢੂੰਡਣ ਦਾ ਯਤਨ ਕਰੀਏ ਜੇ ਗੁਰੂ ਵੱਲ ਹੈ ਨਾ ਤਾਂ ਸਾਰੇ ਵੱਲ ਹਨ ਜਾਮ ਗੁਰੂ ਹੋਏ ਵੱਲ ਧਨੇ ਕਿਆ ਗਾਰਵ ਦਿਜੇ ਜਾਮ ਗੁਰੂ ਹੋਏ ਵੱਲ ਲੱਖ ਬਾਂਹ ਕਿਆ ਕਿਜੇ ਜਾਮ ਗੁਰੂ ਹੋਏ ਵੱਲ ਗਿਆਨ ਅਰ ਧਿਆਨ ਅਨਨ ਪਰ ਜਾਮ ਗੁਰੂ ਹੋਏ ਵੱਲ ਸਭ ਸੱਚੀ ਸੁੱਖ ਸੱਚੇ ਘਰ ਜੋ ਗੁਰੂ ਗੁਰੂ ਐਨ ਜਪੇ ਜੋ ਗੁਰੂ ਨਾਮ ਰਿਧ ਮੈਂ ਧਰੇ ਸੋ ਜਨਮ ਮਰਨ ਦੋਂ ਥੇ ਰਹਿ ਜੰਮਣ ਮਰਨ ਵੀ ਕੱਟਿਆ ਗਿਆ ਗੁਰੂ ਪਾਤਸ਼ਾਹ ਬੰਦੇ ਦੇ ਕਰਮਾਂ ਨੂੰ ਬਦਲ ਕੇ ਉਹਨੂੰ ਆਪਣੇ ਵਿੱਚ ਜੋੜ ਲੈਂਦਾ ਆਪਣੇ ਵਿੱਚ ਅਭੇਦ ਕਰ ਲੈਂਦਾ ਉਹ ਗੱਲ ਮੈਨੂੰ ਭੁੱਲ ਚੱਲੀ ਸੀ ਵਿੱਚੇ ਰਹਿ ਚੱਲੀ ਸੀ ਬਾਬੇ ਵਿਧੀ ਚੰਦ ਨੇ ਮੰਗਿਆ ਕਿ ਆਪਾਂ ਮੰਗਦੇ ਕੋਠੇ ਮੰਡਪ ਮਾੜੀਆਂ ਪਰ ਭੁੱਲ ਜਾਂਦੇ ਹਾਂ ਕੋਠੇ ਮੰਡਪ ਮਾੜੀਆਂ ਇਹ ਤਾਂ ਨਾ ਲਾਏ ਚਿੱਤ ਮਿੱਠੀ ਭਈ ਅਤੋਲਵੀਂ ਕੋਈ ਨਾ ਹੋਸੀ ਬਿੱਤ ਕੋਠੀ 'ਚ ਮਰੇ ਨਾ ਤੇਰੇ 11 ਵਜੇ ਮਰ ਕੇ 10 ਵਜੇ ਤਾਂ ਕਹਿਣਾ ਟਾਈਮ ਬੜਾ ਖੁੱਲ੍ਹਾ 4 ਵਜੇ ਤੱਕ ਇਹਨੂੰ ਕੱਢ ਦਿਓ 4 ਵਜੇ ਤੱਕ ਇਹ ਵੱਖਰੀ ਗੱਲ ਹੈ ਵੀ ਜੇ 4:30 ਬਹੁਤ ਹੋਈ ਤਾਂ ਫਿਰ ਤਾਂ ਘਰਦਿਆਂ ਨੂੰ ਰਾਤ ਰੱਖਣਾ ਹੀ ਪਏਗਾ ਨਾ ਜਿਹੜੇ ਕੋਠੀਆਂ ਦੇ ਨਾਲ ਮੁਹੱਬਤਾਂ ਕਰਦੇ ਹਾਂ ਨਾ ਕਿਸੇ ਨੇ ਸਾਥ ਨਹੀਂ ਦੇਣਾ ਕੋਠੇ ਮੰਡਪ ਮਾੜੀਆਂ ਉਹ ਸਾਰੇ ਦੇ ਪੀ ਗਏ ਕੂੜਾ ਸੌਦਾ ਕਰ ਗਏ ਗੋਰੀ ਆਏ ਪਏ ਨਾਲ ਕੀ ਜਾਏਗਾ ਕਰਮ ਬਾਬੇ ਵਿਧੀ ਚੰਦ ਨੇ ਮੰਗਿਆ ਸੀ ਮਹਾਰਾਜ ਨਾਮ ਦਾ ਰੰਗ ਆਪਾਂ ਤਾਂ ਰੰਗ ਲਾਉਂਦੇ ਬੰਨ ਸੁਵੰਨੇ ਕਿਸੇ ਨੇ ਮੂੰਹ ਚੋਪੜਿਆ ਕਿਸੇ ਲਾਲ ਲਾਇਆ ਕਿਸੇ ਲਾਲ ਕਾਲਾ ਲਾਇਆ ਰੰਗ ਲਾਉਣਾ ਗੁਰੂ ਰਾਮਦਾਸ ਨੇ ਰੰਗ ਦਾ ਜ਼ਿਕਰ ਕੀਤਾ ਜੀ ਗੁਰੂ ਕੀ ਬਾਣੀ ਸੂਹੀ ਰਾਗ ਵਿੱਚ ਸੂਹੀ ਮਹੱਲਾ ਚੌਥਾ ਹਰ ਨਾਮਾ ਹਰ ਰੰਗ ਹੈ ਨੰਗੇ ਨਾ ਪੜ੍ਹਨਾ ਗੱਗੇ ਨਾਲ ਨਹੀਂ ਹਰ ਨਾਮਾ ਹਰ ਰੰਗ ਹੈ ਹਰ ਨਾਮ ਮਜੀਠੇ ਰੰਗ ਗੁਰ ਤੁੱਠੇ ਹਰ ਰੰਗ ਚਾੜਿਆ ਫਿਰ ਬੋੜ ਨਾ ਹੋਵੇ ਭੰਗ ਜਦੋਂ ਗੁਰੂ ਨੇ ਖੁਸ਼ ਹੋ ਕੇ ਰੰਗ ਚਾੜਿਆ ਨਾ ਨਾ ਇਹ ਤੱਤੀ ਤਵੀ ਨਾਲ ਫਿੱਕਾ ਹੋਇਆ ਨਾ ਇਹ ਰੇਤ ਨਾਲ ਫਿੱਕਾ ਹੋਇਆ ਨਾ ਉੱਭਰਦੀ ਦੇਗ ਨਾਲ ਫਿੱਕਾ ਹੋਇਆ ਰੰਗ ਫਿਰ ਵੀ ਗਾੜੇ ਦਾ ਗਾੜਾ ਉਸ ਗੁਰੂ ਕੇ ਲਾਲ ਨੇ ਆਖਿਆ ਸੀ ਨਾਮ ਦਾ ਰੰਗ ਸਾਧ ਦਾ ਸੰਗ ਅਤੇ ਨੇਚਾ ਭੰਗ ਮੇਰੇ 'ਤੇ ਕਿਰਪਾ ਕਰੀ ਮੈਂ ਗੁਰਮੁਖਾਂ ਦੇ ਨਾਲ ਮਿਲਾਂ ਅਤੇ ਮੇਰਾ ਮਨ ਅਡੋਲ ਰਹਿ ਸੋ ਗੁਰਮੁਖੋ ਸ਼ਹਾਦਤ ਲਫ਼ਜ਼ ਜਿਹੜਾ ਹੈ ਇਹ ਕੁਰਾਨ ਵਿੱਚ 35 ਵਾਰ ਆਇਆ 35 ਵਾਰਾਂ ਸ਼ਹਾਦਤ ਦੇ ਦੋ ਅਰਥ ਨੇ ਇਹ ਅਰਬੀ ਜ਼ਬਾਨ ਦਾ ਸ਼ਬਦ ਹੈ ਇੱਕ ਗਵਾਹੀ ਇੱਕ ਸੱਚ ਵਾਸਤੇ ਆਪਣੇ ਆਪ ਨੂੰ ਕੁਰਬਾਨ ਕਰਨਾ ਜਿੰਨੇ ਆਪਾਂ ਬੈਠੇ ਹਾਂ ਨਾ ਸਾਡੇ ਧਰਮ ਗ੍ਰੰਥਾਂ ਦੇ ਮੁਤਾਬਕ ਸਾਡੇ ਮਰਨ ਵਾਸਤੇ 3 ਚੀਜ਼ਾਂ ਦਾ ਪ੍ਰਬੰਧ ਕੀਤਾ ਕਰਤੇ ਨੇ ਦੇਸ਼ ਕਾਲ ਅਤੇ ਵਸਤੂ ਜਿਹੜੇ ਟਾਈਮ 'ਤੇ ਮੌਤ ਹੋਣੀ ਹੈ ਜਿਹੜੀ ਚੀਜ਼ ਨਾਲ ਹੋਣੀ ਹੈ ਜਿਹੜੇ ਟਾਈਮ 'ਤੇ ਹੋਣੀ ਹੈ ਜਦੋਂ ਤਿੰਨੇ ਦੀਆਂ ਤਿੰਨੇ ਚੀਜ਼ਾਂ ਇਕੱਠੀਆਂ ਹੋ ਗਈਆਂ ਤਾਂ ਕਿਸੇ ਸਾਨੂੰ ਬਚਾਉਣਾ ਨਹੀਂ ਇਹਨੂੰ ਦੇਸ਼ ਕਾਲ ਵਸਤੂ ਕਹਿੰਦੇ ਨੇ ਇੱਕ ਵਾਰ ਗੁਰੂ ਪੰਚਮ ਪਾਤਸ਼ਾਹ ਮਹਾਰਾਜ ਨੇ ਸਾਡੀ ਮਾਂ ਗੰਗਾ ਜੀ ਜਦੋਂ ਤਰਨ ਤਾਰਨ ਸਾਹਿਬ ਦਾ ਨੀਂਹ ਪੱਥਰ ਰੱਖਿਆ ਨਾ ਅਤੇ ਸਿੱਖ ਸੰਗਤਾਂ ਇੱਥੋਂ ਦੀਆਂ ਤਰਨ ਤਾਰਨ ਸਾਹਿਬ ਗਈਆਂ ਬੀਬੀਆਂ ਨੇ ਗਹਿਣੇ ਪਾਏ ਬੜੇ ਸੋਹਣੇ ਕੱਪੜੇ ਪਾਏ ਅਤੇ ਸ਼ਾਮ ਨੂੰ ਮਾਤਾ ਗੰਗਾ ਜੀ ਗੁਰੂ ਕੇ ਮਹਿਲਾਂ 'ਚ ਗੁਰੂ ਪੰਚਮ ਪਾਤਸ਼ਾਹ ਨੂੰ ਕਹਿਣ ਲੱਗੇ ਸਵਾਮੀ ਜੀ ਮੈਂ ਨਿੱਕੀ ਜਿਹੀ ਗੱਲ ਕਰਨੀ ਹੈ ਅਤੇ ਗੁਰੂ ਪੰਚਮ ਪਾਤਸ਼ਾਹ ਹੱਸ ਕੇ ਕਹਿਣ ਲੱਗੇ ਗੰਗਾ ਤੂੰ ਤਾਂ ਮੇਰੀ ਅਰਧੰਗੀ ਨਿੱਕੀ ਕਿਉਂ ਕਰਨੀ ਤੂੰ ਵੱਡੀ ਗੱਲ ਕਰ ਨਿੱਕੀ ਗੱਲ ਕਾਹਦੀ ਕਰਨੀ ਮਾਤਾ ਗੰਗਾ ਜੀ ਥੋੜ੍ਹੇ ਜਿਹਾ ਸੰਗ ਗਏ ਅਤੇ ਕਹਿਣ ਲੱਗੇ ਸਵਾਮੀ ਜੀ ਅੱਜ ਤਰਨ ਤਾਰਨ ਸਾਹਿਬ ਗਏ ਸਾਂ
ਤੇ ਬਾਕੀ ਦੀਆਂ ਬੀਬੀਆਂ ਦੇ ਬੜੇ ਸੋਹਣੇ ਸੋਹਣੇ ਗਹਿਣੇ ਵਨ ਸੁਵੰਨੇ ਕੱਪੜੇ ਅਤੇ ਮੇਰੇ ਕੋਲ ਟੂੰ ਵੀ ਕੋਈ ਨਹੀਂ। ਨਮਸਕਾਰ ਮਾਂ ਗੰਗਾ ਨੂੰ, ਨਮਸਕਾਰ ਗੁਰੂ ਅਰਜਨ ਦੇ ਮਹਾਰਾਜ ਨੂੰ। ਕਹਿੰਦੇ ਗੰਗਾ ਤੈਨੂੰ ਇਹੋ ਜਿਹਾ ਗਹਿਣਾ ਕਢਾ ਕੇ ਦਿਆਂਗਾ, ਲੋਕਾਂ ਦੇ ਗਹਿਣੇ ਤਾਂ ਰਾਜ ਘੇਰ ਘਿਰ ਕੇ ਖੋਲ੍ਹ ਲੈਂਦੇ ਨੇ। ਆਪਾਂ ਘਟਨਾਵਾਂ ਅੰਮ੍ਰਿਤਸਰ ਤਾਂ ਹੁੰਦੀਆਂ ਬੜੀਆਂ ਨੇ ਨਾ, ਜਿੱਥੇ ਮਿਲੇ, ਕਿਉਂਕਿ ਨਸ਼ਾ ਆਮ ਹੋ ਗਿਆ ਅਤੇ ਕੰਮ ਕਰਨਾ ਨਹੀਂ। ਜਿੱਥੇ ਕਿਤੇ ਬੀਬੀ ਮਿਲੀ, ਪਰਸ ਖੋਹ ਲਿਆ, ਕਿਸੇ ਦੇ ਕੰਨ ਵਿੱਚੋਂ ਜਿਹੜੇ ਛੱਲਾ ਵਗੈਰੇ ਲਾ ਲੈ, ਕਿਉਂਕਿ ਆਪਾਂ ਕੰਮ ਕਰਕੇ ਰਾਜੀ ਨਹੀਂ, ਅਸੀਂ ਵਿਹਲੇ ਹੋ ਗਏ, ਨਸ਼ਾ ਕਰਦੇ ਹਾਂ। ਜੇ ਨਸ਼ਾ ਕਰਨਾ ਨਾ, ਕਿਤੇ ਮੈਂ ਮਨਜੀਤ ਸਾਹਿਬ ਪੰਕਤੀ ਪੜ੍ਹੀ ਸੀ ਅਤੇ ਮੈਨੂੰ ਕਿਸੇ ਨੇ ਆਖਿਆ ਵੀ ਗਿਆਨੀ ਜੀ ਲਿਖੀ ਕਿਤੇ ਹੈ, ਪੋਸਤ ਭੰਗ ਅਫੀਮ ਮਦ ਉੱਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹਿ ਦਿਨ ਰਾਤ। ਇਹ ਜਨਮ ਸਾਖੀ ਦੀ ਪੰਕਤੀ ਗੁਰਬਾਣੀ ਦੀ ਨਹੀਂ, ਰਹੁ ਵਿਚਾਰ। ਮਾਤਾ ਗੰਗਾ ਜੀ ਨੂੰ ਗੁਰਦੇਵ ਨੇ ਕੋਲ ਬਿਠਾ ਲਿਆ ਔਰ ਗੁਰੂ ਪੰਚਮ ਪਾਤਸ਼ਾਹ ਨੇ ਬਾਣੀ ਉਚਾਰੀ, ਉਹਦਾ ਨਾਮ ਹੈ ਬਾਵਨ ਅੱਖਰੀ। ਉਸ ਬਾਵਨ ਅੱਖਰੀ ਦੀਆਂ ਪੰਕਤੀਆਂ ਨੇ ਗੰਗਾ ਜੀ ਨਾਣ ਘਾਲੇ ਸਭ ਦਿਵਸ ਸਾਸ ਨੰਘੇ ਨਾਲ, ਨਾਣ ਘਾਲੇ ਸਭ ਦਿਵਸ ਸਾਸ ਨੈ ਵਢਣ ਘਟਣ ਤਿਲਸਾਰ। ਗੰਗਾ ਜੀ ਆਹ ਬਾਣੀ ਜਿਹੜੀ ਗਹਿਣਾ ਹੈ, ਇਹ ਪ੍ਰਲੋਕ ਤੱਕ ਤੇਰੇ ਨਾਲ ਜਾਵੇਗੀ ਅਤੇ ਉਹਦੇ 'ਚ ਗੁਰੂ ਬਾਬਾ ਕਹਿੰਦਾ ਵੀ ਸਵਾਸ ਗਿਣੇ ਨੇ, ਨਾ ਵਧਣੇ ਅਤੇ ਨਾ ਘਟਣੇ ਹਨ। ਮੈਂ ਆਪਣੀਆਂ ਧੀਆਂ ਭੈਣਾਂ ਅਤੇ ਸਾਰਿਆਂ ਨੂੰ ਬੇਨਤੀ ਕਰਾਂ, ਗਹਿਣਾ ਤਾਂ ਸਾਰਿਆਂ ਨੂੰ ਚੰਗਾ ਲੱਗਦਾ ਨਾ, ਇਹ ਬਾਮਨ ਅੱਖਰੀ ਦੀ ਬਾਣੀ ਪੜ੍ਹਿਆ ਕਰੋ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸਵਾਮੀ ਪਰਮੇਸ਼ਰਾ, ਅਤੇ ਖੀਰ ਵਿੱਚ ਵੀ ਪੌੜੀ ਲਾ ਕੇ ਮੇਰੇ ਪਾਤਸ਼ਾਹ ਕਹਿੰਦੇ ਇਹੋ ਸਲੋਕ ਆਦਿ ਅੰਤ ਪੜ੍ਹਨਾ, ਇਹਨੂੰ ਮੁੱਢ ਵਿੱਚ ਵੀ ਪੜ੍ਹ, ਇਹਨੂੰ ਖੀਰ ਵਿੱਚ ਵੀ ਪੜ੍ਹ, ਕਿਉਂਕਿ ਗੁਰਦੇਵ ਹੀ ਪਿਓ ਅਤੇ ਗੁਰਦੇਵ ਹੀ ਮਾਂ ਹੈ। ਇਹ ਗੱਲ ਵਿੱਚੋਂ ਪਾਸੇ ਆ ਗਈ। ਸ਼ਹਾਦਤ ਅਰਬੀ ਭਾਸ਼ਾ ਦਾ ਸ਼ਬਦ ਹੈ। ਮੈਂ ਪਹਿਲਾਂ ਬੇਨਤੀ ਕੀਤੀ, ਹਿੰਦੁਸਤਾਨ ਦੇ ਕਿਸੇ ਪ੍ਰਾਪਤਨ ਧਰਮ ਗ੍ਰੰਥ ਵਿੱਚ ਇਹ ਸ਼ਬਦ ਨਹੀਂ, ਇਹ ਕੁਰਾਨ ਵਿੱਚ ਹੈ। ਮੈਂ ਕੁਰਾਨ ਨੂੰ ਬੜਾ ਧਿਆਨ ਨਾਲ ਦੋ ਵਾਰ ਪੜ੍ਹਿਆ, ਬਚਿਆ ਮੇਰੇ ਘਰ ਅੱਜ ਵੀ ਕੁਰਾਨ ਸੁਭਾਏਮਾਨ। ਮੈਂ ਸਤਿਕਾਰ ਕਰਦਾ ਕੁਰਾਨ ਦਾ, ਕਿਉਂਕਿ ਰੱਬ ਦੀ ਗੱਲ ਉਹਦੇ ਵਿੱਚ। ਸ਼ਹਾਦਤ ਦੇ ਦੋ ਅਰਥ ਨੇ, ਇੱਕ ਗਵਾਹ ਅਤੇ ਦੂਜਾ ਜੋ ਸੱਚ ਵਾਸਤੇ ਆਪਣੀ ਕੁਰਬਾਨੀ ਕਰਦੇ। ਮਰਨਾ ਤਾਂ ਸਾਰਿਆਂ ਨੇ ਨਾ, ਆਪਾਂ ਜਿੰਨੇ ਆਏ ਮਰ ਲਿਖਾਏ ਮੰਡਲਮੇ ਆਏ, ਜਿਹੜਾ ਸੱਚ ਵਾਸਤੇ ਕੁਰਬਾਨ ਹੁੰਦਾ ਉਹਨੂੰ ਕਹਿੰਦੇ ਨੇ ਸ਼ਹੀਦ। ਸਿਧਾਂਤ ਲਈ ਆਪਾਂ ਥੋੜ੍ਹੇ ਦਿਨ ਹੋਏ 84 ਦੇ ਸਿੰਘਾਂ ਸ਼ਹੀਦਾਂ ਨੂੰ ਨਮਸਕਾਰ ਕੀਤੀ, ਕਾਰਨ ਉਹ ਸੱਚ ਤੋਂ ਕੁਰਬਾਨ ਹੋਏ ਸਨ। ਤੋ ਗੁਰਮੁਖੋ ਉੱਥੇ ਕੁਰਾਨ ਵਿੱਚ ਬਹੁਤ ਲੰਮਾ ਚੌੜਾ ਵਿਸਤਾਰ ਲਿਖਿਆ ਹੈ। ਉੱਥੇ ਲਿਖਿਆ ਵੀ ਸ਼ਹੀਦ ਜਦੋਂ ਕੋਈ ਪੁਰਾਣੀ ਚੜ੍ਹਾਈ ਕਰ ਜਾ ਅਤੇ ਸਾਡੇ ਸਮਾਜਿਕ ਨਿਯਮ ਨੇ, ਆਪਾਂ ਉਹਦਾ ਇਸ਼ਨਾਨ ਕਰਾਉਂਦੇ ਹਾਂ, ਫਿਰ ਉਹਦੇ 'ਤੇ ਕੱਫਣ ਪਾਉਂਦੇ ਹਾਂ। ਇਹ ਦੋ ਚੀਜ਼ਾਂ ਜ਼ਰੂਰੀ ਨੇ, ਭਾਵੇਂ ਉਹ ਮੁਸਲਮਾਨ ਹੈ, ਭਾਵੇਂ ਉਹ ਸਿੱਖ ਹੈ, ਭਾਵੇਂ ਉਹ ਈਸਾਈ ਹੈ, ਇਹ ਦੋ ਕੰਮ ਲਾਜ਼ਮੀ ਕਰਦੇ, ਇੱਕ ਇਸ਼ਨਾਨ, ਇੱਕ ਕੱਫਣ ਕੱਪੜਾ। ਲੇਕਿਨ ਕੁਰਾਨ ਦੇ ਵਿੱਚ ਲਿਖਿਆ ਹੈ ਸ਼ਹੀਦ ਦਾ ਇਸ਼ਨਾਨ ਨਾ ਕਰਾਇਆ ਜਾ ਸਕੇ ਕਿਸੇ ਕਾਰਨ ਕਰਕੇ, ਦਾ ਭਾਵ ਨਹੀਂ ਵੀ ਇਸ਼ਨਾਨ ਕਰਾਉਣਾ ਮਨਾ ਹੈ, ਨਹੀਂ, ਪਰ ਕਹਿੰਦੇ ਕਿਸੇ ਕਾਰਨ ਕਰਕੇ ਇਸ਼ਨਾਨ ਨਾ ਹੋ ਸਕੇ, ਨਾ ਕਰਾਇਆ ਜਾ ਸਕੇ, ਪਰ ਜਿੱਥੇ ਉਹਦਾ ਤਨ ਲੱਗਾ ਹੈ ਨਾ, ਉਹ ਥਾਂ ਇੰਨਾ ਪਾਕ ਹੋ ਜਾਂਦਾ ਹੈ ਕਿ ਉੱਥੋਂ ਦੀ ਮਿੱਟੀ ਕੋਈ ਵੀ ਆਪਣੇ ਮੱਥੇ 'ਤੇ ਲਾ ਲਿਓ, ਉਹਦੇ ਪਾਪ ਧੋਤੇ ਜਾਂਦੇ ਹਨ। ਇਸ ਕਰਕੇ ਜਿੱਥੇ ਆਪਾਂ ਗੁਰੂ ਪਾਤਸ਼ਾਹ ਦੀ ਬਾਣੀ ਨੂੰ ਗੁਰੂ ਕਰਕੇ ਮੰਨਦੇ ਹਾਂ, ਸਤਿਕਾਰ ਕਰਦੇ ਹਾਂ, ਉੱਥੇ ਅਸੀਂ ਆਪਣੇ ਕੌਮ ਦੇ ਸ਼ਹੀਦਾਂ ਦਾ ਸਤਿਕਾਰ ਵੀ ਕਰਦੇ ਹਾਂ, ਜਿਨ੍ਹਾਂ 'ਚ ਸ਼੍ਰੋਮਣੀ ਸ਼ਹੀਦ ਨੇ, ਧੰਨ ਗੁਰੂ ਅਰਜਨ ਦੇ ਮਹਾਰਾਜ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਸ਼ਹੀਦ ਦੇ ਚਾਰ ਪੱਖਾਂ ਦਾ ਜ਼ਿਕਰ ਕੀਤਾ ਹੈ। ਉਹਦੇ 'ਚ ਦੋ ਗੁਣ ਹੋਣੇ ਚਾਹੀਦੇ ਅਤੇ ਦੋ ਔਗਣ ਨਹੀਂ ਹੋਣੇ ਚਾਹੀਦੇ। ਸ਼ਹੀਦ ਦੀ ਵਿਆਖਿਆ ਅਕੋਰਡਿੰਗ ਟੂ ਭਾਈ ਗੁਰਦਾਸ ਕਿਹੜੀ ਕਿਹੜੀ, ਕਹਿੰਦੇ ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ।
एक शहीद में सबर होवे दूजा सिद्क होवे। साबर सिद्क शहीद ये दो चीज़ा होनी चाहिए। एक सबर होवे एक सिद्क होवे ते दो चीज़ा नहीं चाहिए किड़िया भरम पाओ खोमड़ा। वो दे अंदर ना परमी होवे ते ना पैई होवे। अपना तो भरे भरमां दे नाल गुरु की कृपान है नहीं लेकिन गिट्टे ते काला धागा बधा है। बड़ा रवाज चलिया जी काला धागा मैनू कहिंदे ज्ञानी जी क्यों मैं कालियां भेड़ां जी होईयां निशानी है भेड़ां दी। कदे शेरां नूं धागे नहीं बजदे। ज्ञानी जी कथा तो थड़क गए हो विचे धाग्यां दी गल कर लग पे। कित्थे लिखिया है रहत नामियां च लिखिया कि सिख होए गड़तागा मेले चौपट बाजी गनका खेले सैस जन्म समान खेले। सिखां दा पुत हो के धाग्यां दे यकीन करदा 1000 कुत्ते दी जून मिलदी उहनां लोकां नूं। मैं ना जिक्र कीता है रहत नामे जे किसे पढ़ने ने ते प्यारा सिंह पद्म ने लिखे रहत नामे पुस्तक लिखी उन्होंने 5-6 रहत नामे नूं इकट्ठा कीता है उहदे च मैं पंक्तियां पढ़ियां ने। सानू कई तरह का भरम पिया जे बाहर निकल लगे तो किसी पिछों आवाज मार ली तो कहता भी मैं तो कम चलिया सब तू आवाज मार दिती ते जी आखे भी 50 का नोट डिगा तो आप कहने तेरा धनवाद हुण नहीं आवाज मारी। ना भरम होवे ना भय होवे होवे की एक सबर एक सिदक। ये चारे दे चारे गुण गुरु पंचम पातशाह विच सन। मैं बहुता विस्तार भी ता नहीं जाता क्योंकि मुड़ के 12 तो एक आप फिर ये पक्ष साझा करना है। इस करके कुछ विचार आप उदों करांगे। हुण मर्यादा के मुताबक जिहड़ा हरिमंदर साहब हरिमंदर का भाव हुंदा रब का घर असीं वेख रहे हां शिव मंदिर हनुमान मंदिर देवी मंदिर सारे चंगे ने कोई माड़ा नहीं पर रब दे मंदर दा किसे नूं ख्याल ही नहीं आया। जिहड़ा सिख दरबार साहब तो अपनी जान नूं कुर्बान करदा उहदा कारण है कारण कि असीं किसे देवते दे मंदर दे पुजारी नहीं असीं देवी दे मंदर दे पुजारी नहीं असीं रब दे मंदर विच जाने आ। रब दा मंदर हर रब मंदिर उहदा घर रब का घर। इहनूं रब का घर क्यों कहा गया थोड़ा जिहा भी खुलासा करां थोड़ा एक मिनट। धन गुरु तेग बहादुर पातशाह महाराज जदों इत्थे आए ने ना बाबा बकाला साहब तो थड़ा साहब अज 8 पैर बैठे रहे। बाबे पृथ्वी चंद दे पोतरे दा उदों इत्थे कब्जा सी। कब्जा है तां गुरु का गुरद्वारा लेकिन बड़े दुख नाल कहना पैंदा सी गुरु नूं पासे करके ते गुरद्वारियां नूं अपने बना लिया। जट्टां दा गुरद्वारा छीबियां दा गुरद्वारा रामगढ़ियां दा गुरद्वारा। ओ मित्रा ना जट्टां दा गुरद्वारा ना छीबियां दा ते ना होर किसे दा गुरद्वारा गुरु दा हुंदा गुरु दा। आपां तो वह भी बन लिया सानू गुरु ने एक कीता सी सभे सांझी वाल सदैन कोई ना दिसे बारा जीव मुख दी गल। उन्होंने जंदरा मार लिया हरिमंदर साहब नूं हरजी नां सी उहदा बाबे पृथ्वी चंद दा पोतरा। गुरु तेग बहादुर पातशाह ने इशनान कीता मत्था टेक के चले गए। जदों आपां बल्ले नूं जाने तरह दमदमा साहब स्थान उत्थे महाराज ने जाके पड़ा कीता। नगर दियां बीबियां भैणां गईयां ते जाके बेनती कीती पातशाह जी तां तुहाडियां धीआं है ते तुसीं साडे बाप हो। ते गुरु तेग बहादुर पातशाह ने उदों वर दित्ता सी बीबा मैं तुहाडे नाल तां नहीं नाराज़ माइयां रब रजाइयां सेवा करनू आईयां। ते जिहड़े प्रबंधक सन आम करके असीं गलत प्रचार करदे आखे अमृतसरी नूं गुरदेव कह गए वड्डी गल गुनाह गुरमुखो। ये गुरु महाराज ने अमृतसर नूं शराफ नहीं दिता
ਇਹ ਦਿੱਤਾ ਸਾਡੇ ਵਰਗੇ ਉਹਨਾਂ ਲੋਕਾਂ ਨੂੰ ਜਿਹੜੇ ਠੇਕੇਦਾਰ ਬਣ ਕੇ ਬਣ ਗਏ। ਉਹ ਪੰਕਤੀਆਂ ਕਦੇ ਪੜ੍ਹਿਆ ਜੀ ਇਤਿਹਾਸ ਵਿੱਚੋਂ, ਨਹਿ ਮਸੰਦ ਇੱਥੇ ਥੋੜ੍ਹਾ ਨਗਰ ਵਾਸੀਆਂ ਨੂੰ ਕਹਿੰਦੇ, ਨਹਿ ਮਸੰਦ ਮਸੰਦ ਦਾ ਭਾਵ ਹੁੰਦਾ ਧਾਰਮਿਕ ਪ੍ਰਬੰਧਕ ਲੋਕ। ਇਹ ਮਸੰਦ ਗੁਰੂ ਪੰਚਮ ਪਾਤਸ਼ਾਹ ਨੇ ਬਣਾਏ, ਬੜਾ ਜੀਵਨ ਉੱਚਾ ਸੀ। ਜਦੋਂ ਮਾਇਆ ਨੇ ਮੱਤ ਮਾਰ ਲਈ ਤਾਂ ਉਦੋਂ ਆਪਾਂ ਅੱਜ ਕਿਸੇ ਨੂੰ ਕੌੜਾ ਵਜਨ ਕਹਿਣਾ ਅਤੇ ਆਪਾਂ ਕਹਿੰਦੇ ਤੂੰ ਮਸੰਦ ਹੈ ਮਸੰਦ। ਉਹਨਾਂ ਨੂੰ ਕਲਗੀਧਰ ਪਾਤਸ਼ਾਹ ਨੇ ਖੂਹ 'ਚ ਪਾ ਕੇ ਅਤੇ ਤੇਲ ਪਾ ਕੇ ਸਾੜਿਆ ਵੀ ਸੀ। ਜਿਹੜਾ ਕੇਵਲ ਅਤੇ ਕੇਵਲ ਤ੍ਰਿਸ਼ਨਾ ਦੇ ਅਧੀਨ ਹੈ ਅਤੇ ਗੁਰੂ ਦੇ ਘਰ 'ਤੇ ਕਬਜ਼ਾ ਕਰਦਾ ਉਹਨੂੰ ਕਹਿੰਦੇ ਮਸੰਦ। ਨਹਿ ਮਸੰਦ ਤੋਂ ਅੰਮ੍ਰਿਤਸਰ ਗਏ, ਕਾਰਨ ਤ੍ਰਿਸ਼ਨਾ ਅਗਨ ਕੇ ਅੰਦਰ ਸੜ ਗਏ। ਤੁਹਾਨੂੰ ਪਦਾਰਥਾਂ ਦੀ ਤ੍ਰਿਸ਼ਨਾ ਲੱਗੀ ਹੈ, ਤ੍ਰਿਸ਼ਨਾ। ਗੁਰੂ ਬਾਬਾ ਸਾਡੇ 'ਤੇ ਮਿਹਰ ਕਰੇ, ਕਿਰਪਾ ਕਰੇ। ਜਦੋਂ ਜੰਦਰਾ ਮਾਰ ਕੇ ਚਲੇ ਗਏ ਨਾ, ਉਪਰੰਤ ਗੁਰੂ ਘਰ ਸਿੱਖ ਪੰਥ ਕੋਲ ਆਇਆ, ਬਾਬਾ ਮਨੀ ਸਿੰਘ ਸੇਵਾਦਾਰ ਬਣੇ। ਰੋਹ ਵਿਚਾਰ ਲੰਬੀ ਕਥਾ ਹੈ, ਜਿਹੜੀ ਮੈਂ ਵਿਸ਼ੇਸ਼ ਤੌਰ 'ਤੇ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ ਉਹ ਇਹ ਹੈ ਹਰਿਮੰਦਰ ਬਾਰੇ। ਆਪਾਂ ਰੋਜ਼ਾਨਾ ਦਰਬਾਰ ਸਾਹਿਬ ਜਾਂਦੇ, ਕਈ ਮਹੀਨੇ ਬਾਅਦ, ਕਈ ਦਸਾਂ ਦਿਨਾਂ ਬਾਅਦ ਜਾਂਦੇ, ਧਿਆਨ ਕਰਿਆ ਜੀ, ਵੇਖਿਆ ਜੀ ਜਾ ਕੇ ਚਾਰ ਦਰਵਾਜ਼ੇ ਅਤੇ ਚਾਰ ਦਰਵਾਜ਼ਿਆਂ ਨੂੰ ਬਾਹਰ ਕਿਤੇ ਕੋਈ ਕੁੰਡਾ ਨਹੀਂ, ਅੰਦਰ ਕੁੰਡਾ। ਜਦੋਂ ਸੁੱਖ ਆਸਨ ਕਰੀਦਾ ਨਾ ਅਤੇ ਗੁਰਮੁਖ ਪਿਆਰੇ ਪ੍ਰੇਮੀ ਜਨ ਜਾਂਦੇ ਅਤੇ ਉਹ ਅੰਦਰੋਂ ਕੁੰਡਾ ਲਾ ਕੇ ਅਤੇ ਮੁੜ ਕੇ ਸੇਵਾ ਸੇਵਾ ਕਰਦੇ ਨੇ। ਕਾਰਨ ਕੀ ਹੈ? ਦੁਕਾਨ ਨੂੰ ਕੁੰਡਾ ਹੁੰਦਾ ਬਾਹਰ ਬਾਹਰ ਅਤੇ ਘਰ ਨੂੰ ਕੁੰਡਾ ਹੁੰਦਾ ਅੰਦਰੋਂ। ਜਦੋਂ ਆਪਾਂ ਦੁਕਾਨ ਬੰਦ ਕਰਦੇ ਹਾਂ ਨਾ ਅਤੇ ਬਾਹਰੋਂ ਕੁੰਡਾ ਲਾ ਕੇ ਆਪਾਂ ਜਾਂਦੇ ਹਾਂ, ਕਿਉਂਕਿ ਅੰਦਰ ਕੁੰਡਾ ਲਵਾਂਗੇ ਤਾਂ ਬਾਹਰ ਕਿਵੇਂ ਨਿਕਲਾਂਗੇ? ਜਿਹੜਾ ਹਰਿਮੰਦਰ ਹੈ ਇਹ ਦੁਕਾਨ ਨਹੀਂ, ਇਹ ਰੱਬ ਦਾ ਘਰ ਹੈ। ਤੁਸੀਂ ਕਹਿਣਾ ਵੀ ਗਿਆਨੀ ਤੁਸੀਂ ਤਾਂ ਉੱਥੇ ਰੋਟੀ ਰੋਟੀ ਖਾਂਦੇ ਹੋ, ਤੁਸੀਂ ਤਾਂ ਗ੍ਰੰਥੀ ਹੋ, ਤੁਸੀਂ ਤਾਂ ਮਹਿਮਾ ਕਰਨੀ ਕੋਈ ਸਾਨੂੰ ਸਬੂਤ ਦਿਓ। ਸਬੂਤ ਇਹ ਮੈਂ ਮਾੜਾ ਜਿਹਾ ਕੱਲ੍ਹ ਬੇਨਤੀ ਕੀਤੀ ਸੀ, ਮਸੀਤ ਵਿੱਚ ਮੁਸਲਮਾਨ ਬੀਬੀਆਂ ਭੈਣਾਂ ਭਰਾਵਾਂ ਨਾਲ ਬਹਿ ਕੇ ਨਮਾਜ਼ ਨਹੀਂ ਪੜ੍ਹ ਸਕਦੀਆਂ। ਹਿੰਦੁਸਤਾਨ ਵਿੱਚ ਕਈ ਇਹੋ ਜਿਹੇ ਮੰਦਰ ਨੇ ਜਿੱਥੇ ਨੀਵੀਂ ਜਾਤੀ ਵਾਲੇ ਨੂੰ ਜਾਣ ਦਾ ਹੱਕ ਨਹੀਂ, ਔਰ ਇੱਥੋਂ ਤੱਕ ਜਿਹੜੀ ਚਨਾਲ ਔਰਤ ਇੰਦਰਾ ਗਾਂਧੀ ਸੀ ਉਹਨੂੰ ਵੀ ਇੱਕ ਮੰਦਰ ਵਿੱਚ ਨਹੀਂ ਸੀ ਜਾਣ ਦਿੱਤਾ, ਕਿਉਂਕਿ ਤੂੰ ਪਾਰਸੀ ਨਾਲ ਵਿਆਹੀ ਹੋਈ ਹੈ, ਬੈਨ ਹੈ। ਲੇਕਿਨ ਹਰਿਮੰਦਰ ਦੇ ਵਿੱਚ ਮੁਸਲਮਾਨ ਆਵੇ, ਹਿੰਦੂ ਆਵੇ, ਈਸਾਈ ਆਵੇ, ਸੁਬਾ ਆਵੇ, ਸ਼ਾਮ ਆਵੇ, ਪਾਪੀ ਆਵੇ, ਪੁੰਨੀ ਆਵੇ, ਉਹਨੂੰ ਆਗਿਆ ਵੀ ਗੁਰਮੁਖਾ ਰੱਬ ਦੇ ਘਰ ਵਿੱਚ ਸਭ ਨੂੰ ਖੁੱਲ ਕੋਈ ਮਨਾਹੀ ਨਹੀਂ। ਪਰ ਨਾਲ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਅਸੀਂ ਹਰ ਕੀ ਪੌੜੀ ਤੋਂ ਚੁਲਾ ਲੈਂਦੇ ਹਾਂ, ਚੁਲਾ ਅਤੇ ਨਿਉਂ ਕੇ ਚੁਲਾ ਤਾਂ ਲੈਂਦੇ ਹਾਂ। ਗੁਰਮੁਖਾ ਹਰੀ ਦੀ ਪੌੜੀ 'ਤੇ ਆ ਕੇ ਜੇ ਨਿਉਂ ਕੇ ਚੁਲਾ ਲਏਗਾ ਨਾ ਨਿਉਂ ਕੇ, ਅਤੇ ਹਰੀ ਤੇਰੇ 'ਤੇ ਕਿਰਪਾ ਕਰੇਗਾ, ਤੇਰਾ ਜੰਮਣ ਮਰਨ ਕੱਟਿਆ ਜਾਏਗਾ। ਸੋ ਗੁਰਮੁਖੋ ਰਹੁ ਵਿਚਾਰ ਉਸ ਹਰਿਮੰਦਰ ਸਾਹਿਬ ਦੇ ਵਿੱਚੋਂ ਜਿਹੜਾ ਸਵੇਰੇ ਇਲਾਹੀ ਫਰਮਾਨ ਆਇਆ, ਇਹਦੀ ਭੂਮਿਕਾ ਕੀ ਹੈ? ਬਹੁਤ ਘੱਟ ਲੋਕ ਨੇ ਜਿਹੜੇ ਆਪਣੀ ਔਲਾਦ ਤੋਂ ਸੁਖੀ ਹੋਣ। ਹੁਣ ਢਿੱਡੋਂ ਜੰਮੇ ਨੇ ਅਤੇ ਆਪਾਂ ਲੋਕਾਂ ਕੋਲ ਆਪਣੀ ਭੰਡੀ ਕਿਵੇਂ ਕਰੀਏ ਅਤੇ ਆਪਣੇ ਧੀਆਂ ਪੁੱਤਾਂ ਨੂੰ ਮਾੜੇ ਕਿਵੇਂ ਕਹੀਏ? ਬਹੁਤ ਘੱਟ ਲੋਕ ਨੇ ਜਿਹੜੇ ਔਲਾਦ ਤੋਂ ਸੁਖੀ ਨੇ, ਨਹੀਂ ਤਾਂ ਘੁੱਟ ਵੱਟ ਕਰਕੇ ਅਤੇ ਸਬਰ ਦਾ ਘੁੱਟ ਪੀਂਦੇ ਨੇ, ਕਹਿੰਦੇ ਕੀ ਕਰੀਏ, ਢਿੱਡੋਂ ਕੱਢਿਆ ਜੂ ਹੋਇਆ। ਇਹ ਸ਼ਬਦੀ ਭੂਮਿਕਾ ਜਿਹੜਾ ਆਪਾਂ ਹੁਕਮਨਾਮਾ ਲਿਆ, ਇਹਦੀ ਭੂਮਿਕਾ ਹੈ। ਭੂਮਿਕਾ ਇਹ ਪੀੜਾ ਬਾਬਾ ਪ੍ਰਿਥੀ ਚੰਦ ਹੈ ਨਾ, ਇਹ ਮਾਤਾ ਭਾਨੀ ਅਤੇ ਗੁਰੂ ਰਾਮਦਾਸ ਨੂੰ ਅੱਠੇ ਪਰ ਪਰੇਸ਼ਾਨ ਕਰਦਾ ਸੀ। ਤੁਸੀਂ ਹਰ ਗੱਲ 'ਚ ਅਰਜਨ ਦੇਵ ਨੂੰ ਛੋਟੇ ਨੂੰ ਗਾਂਹ ਕਰਦੇ ਹੋ, ਮੈਨੂੰ ਪੁੱਛਦੇ ਨਹੀਂ। ਜਦੋਂ ਮੈਂ ਇਹ ਗੁਰਮੁਖੋ ਗੱਲ ਸੰਗਤਾਂ ਨੂੰ ਸੁਣਾਉਣਾ ਤਾਂ ਮੇਰਾ ਕਾਲਜਾ ਪਾੜਦਾ ਹੈ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਇਸ ਅੰਮ੍ਰਿਤਸਰ ਸਾਹਿਬ ਤੋਂ ਸ਼ਾਮ ਨੂੰ ਚੱਲੇ ਅਤੇ ਲਫਜ਼ ਮੈਂ ਪੜ੍ਹੇ ਨੇ, ਮੇਰੀ ਜ਼ਬਾਨ ਅਲਾਓ ਨਹੀਂ ਕਰਦੀ ਵੀ ਮੈਂ ਕਹਾਂ। ਗੁਰੂ ਰਾਮਦਾਸ ਕਹਿੰਦੇ ਭਾਨੀਏ, ਇਹ ਸਾਡੇ ਪੁੱਤ ਨੇ ਤਾਂ ਸਾਨੂੰ ਸੌਖਿਆਂ ਮਰਨ ਵੀ ਨਹੀਂ ਦੇਣਾ। ਇੱਥੋਂ ਗਏ ਗੁਰਮੁਖੋ ਗੋਇੰਦਵਾਲ ਸਾਹਿਬ, ਗੁਰੂ ਪੰਚਮ ਪਾਤਸ਼ਾਹ ਮਹਾਰਾਜ ਨੂੰ ਜਾ ਕੇ ਗੁਰਤਾ ਗੱਦੀ ਦੀ ਬਖਸ਼ਿਸ਼ ਕਰ ਦਿੱਤੀ।
अगले दिहाड़े सतगुरु पातशाह ज्योति जोत समा गए, पृथ्वी चंद नूं पता चलिया इन्हें उत्थे बहुत ज़्यादा अपद्र किया। जदों पग की गल आई तो बाबा बुढ़ा जी बड़े नीतिवान सन उन्होंने गुरता गद्दी वाली पग गुरु अर्जन देव महाराज नूं दित्ती ते बाबे पृथ्वी चंद नूं परिवारक पग दित्ती। एक भाई तू रौला पाउणा है, परिवार का वड्डा मैंबर है, जिवें दुनियादारी के नियमों के मुताबक लोग पग देंदे तैनूं परिवार विच्चों वड्डे होण दी पग तां मिलेगी पर अध्यात्मक तौर पर तू वड्डा नहीं। उत्थे मैं खुद पढ़िया बाबे पृथ्वी चंद ने बाबा बुढ़ा जी नूं बड़े आप शब्द कहे और इत्थों तक कहा भी बुढ़िया तू तां पुआड़े की जड़ है। पृथ्वी चंद इत्थे नहीं खलोता, उन्हें जाके सरकार को शिकायत की और उस घटना का जिक्र जिमें गुरदेव पंचम पातशाह इतने कर रहे हैं वो सरवण करिए। ये बरूनी अर्थ भी करा तो जेडे अंदरूनी अर्थ ने दोवें के दोवें सरवण करो। हाँ जी, सतनाम श्री वाहे गुरु साहिब जी। सारी पौड़ी पढ़नी। सोरठ महला पंजवा कर तीजा चौपदे एक ओंकार सतगुर प्रसाद। रागों के मुताबिक गुरमुखो ये सोठ राग है, राग माला चेनू रागणी करके लिखा। सोठ गोंड मलारी धुनी पुन गावे आसा गुण गुनी, पंजवें पातशाह का चारिया शब्द है। तो घर का भावना भी रागी सिंह गुरु के लाल कीर्तन करते हैं, उन्होंने हदायत है भी इस ताल विच ही कीर्तन करना। कर तीजा तो भाव तीजे कर सुरताल विच। आम करके आपां बिना विचार तो अखर गिणी जाने हैं। आम वीरां नूं वेख्या वो करनगे चौब दे ये ना पढ़िया करो। इहदा चारण है चौ डैश ते पदे, चार पदे। जे चौ पढ़ोगे तो की अर्थ बनेगा, चौप नहीं चौ पदे। चार पदियां वाले शब्द जे एक हुंदा तो होना सी चौ पदा, इत्थे बहुते होण करके चौ पदे है। चौ अज दी व्याकरण के मुताबिक डैश ते पदे भाव कट्ठा भी ते अड भी है। एक अद्वैत रूपी ब्रह्म सच्चे गुरु की कृपा नाल प्राप्त हुंदा है। मिल पंचो हो नहीं सहसा चुकाया। कहिंदे भाई जिहड़े इत्थे मुखी सन ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਸੰਸਾ ਨਿਵਰਤ ਕੀਤਾ। ਸਿੱਖਦਾਰ ਹੋ ਨਹਿ ਪਤੀ ਆਇਆ। ਮੁੜ ਕੇ ਪ੍ਰਿਥੀ ਚੰਦ ਗਿਆ ਠਾਣੇਦਾਰਾਂ ਕੋਲ ਵੀ ਮੇਰੀ ਮਦਦ ਕਰੋ, ਤੇ ਉਹਨਾਂ ਵੀ ਮਦਦ ਨਹੀਂ ਕੀਤੀ। ਉਮਰਾਵੋ ਆਗੈ ਚੇਰਾ। ਉਮਰਾਵੋ ਤੋਂ ਭਾਵ ਜਿਹੜੇ ਮੁਖੀ ਸਨ ਉੱਥੋਂ ਦੇ ਵਜ਼ੀਰ ਵਗੈਰਾ ਉਹਨਾਂ ਕੋਲ ਜਾ ਕੇ ਆਪਣਾ ਝੇੜਾ ਦੱਸਣਾ ਕੀਤਾ। ਮਿਲ ਰਾਜਨ ਰਾਮ ਨਿਬੇਰਾ। ਤੇ ਮੁੜ ਕੇ ਬਾਦਸ਼ਾਹ ਦੇ ਕੋਲ ਜਾ ਕੇ ਗੱਲ ਕੀਤੀ ਵੀ ਮੇਰੀ ਮਦਦ ਕਰੋ, ਮੇਰੇ ਛੋਟੇ ਭਰਾ ਨੇ ਮੇਰੇ ਪਿਤਾ ਦੀ ਗੱਦੀ 'ਤੇ ਕਬਜ਼ਾ ਕਰ ਲਿਆ। ਅਤੇ ਬਾਦਸ਼ਾਹ ਕਹਿਣ ਲੱਗਾ ਵੀ ਜਿਹੜੀ ਉਹ ਗੱਦੀ ਹੈ ਤੇਰੇ ਪਿਤਾ ਜੀ ਆਪ ਦੇ ਕੇ ਗਏ ਕਿ ਉਹਨੇ ਬਾਅਦ ਵਿੱਚ ਮੱਲੀ ਹੈ। ਅਤੇ ਇਹਦੇ ਮੂੰਹ ਤੋਂ ਸੱਚ ਨਿਕਲ ਗਿਆ, ਕਹਿਣ ਲੱਗਾ ਜੀ ਪਿਤਾ ਜੀ ਦੇ ਕੇ ਗਏ। ਅਤੇ ਬਾਦਸ਼ਾਹ ਕਹਿਣ ਲੱਗਾ ਫਿਰ ਮੈਂ ਕੀ ਕਰਾਂ ਭਾਈ, ਇਹ ਜਿਹੜੇ ਮੈਂ ਦੁਆਰ ਹੁਣ ਅਰਥ ਕੀਤੇ ਨੇ ਇਹ ਸੰਪਰਦਾਇ ਲੋਕ ਨੇ ਜਿਹੜੇ ਸਾਡੇ ਵੱਖ ਵੱਖ ਸੰਪਰਦਾ ਵਾਲੇ ਉਹ ਇਹਦੀ ਭੂਮਿਕਾ ਇਹ ਦੱਸਦੇ ਹਨ। ਲੇਕਿਨ ਗੁਰਬਾਣੀ ਦਾ ਸੰਬੰਧ ਜਿਹੜਾ ਉਹ ਅੰਤਰੀਵ ਹੈ ਸਾਡੀ ਆਤਮਾ ਨੂੰ ਸਮਝਾਉਣ ਲਈ, ਇਸ ਕਰਕੇ ਜਿਹੜੇ ਅੰਤਰੀਵ ਅਰਥ ਨੇ ਉਹ ਫਿਰ ਕਰੀਏ ਭਾਈ। ਮਿਲ ਪੰਚੋ ਨਹੀਂ ਸਹਿਸਾ ਚੁਕਾਇਆ। ਇਸ ਪ੍ਰਕਾਰ ਜਿਹੜੇ ਸ੍ਰੇਸ਼ਟ ਪੁਰਸ਼ ਨੇ ਉਹਨਾਂ ਨੂੰ ਮਿਲੇ ਪੰਡਤਾਂ ਨੂੰ, ਸ੍ਰੇਸ਼ਟਪੁਰ ਤੋਂ ਦਾ ਪੰਡਿਤ, ਪੰਡਤ ਲਫ਼ਜ਼ 'ਤੇ ਵੀ ਕਈਆਂ ਲੋਕਾਂ ਨੇ ਕਬਜ਼ਾ ਕੀਤਾ ਵੀ ਅਸੀਂ ਪੰਡਿਤ ਹਾਂ, ਸਾਡੇ ਖਾਨਦਾਨ ਉੱਚਾ ਅਸੀਂ ਪੰਡਿਤ ਹਾਂ। ਗੁਰਬਾਣੀ ਸਹਿਮਤ ਨਹੀਂ, ਗੁਰਬਾਣੀ ਕਹਿੰਦੀ ਸੋ ਪੰਡਿਤ ਜੋ ਤਿਹਾਂ ਗੁਣਾ ਕੀ ਪੰਡ ਉਤਾਰੇ। ਇੱਥੇ ਨਾ ਕਾਲੇ ਦੀ ਗੱਲ, ਨਾ ਗੋਰੇ ਦੀ ਗੱਲ, ਨਾ ਇਲਾਕੇ ਦੀ ਗੱਲ। ਗੁਰੂ ਗ੍ਰੰਥ ਸਾਹਿਬ 'ਚ ਇਹ ਪਾਤਸ਼ਾਹ ਕਿਹੜਾ ਤਿੰਨਾਂ ਔਗਣਾਂ ਤੋਂ ਪਰਾਂ ਹੈ ਨਾ ਉਹ ਪੰਡਿਤ ਹੈ। ਸੋ ਪੰਡਿਤ ਜੋ ਤਿਹਾਂ ਗੁਣਾ ਕੀ, ਤਿਹਾਂ ਗੁਣਾ ਕਿਹੜੇ ਕਿਹੜੇ, ਰਾਜਗੁਣ ਤਮ ਗੁਣ ਸਤਗੁਣ ਕਹੀਏ, ਇਹ ਤੇਰੀ ਸਭ ਆਇਆ।
ਇਹ ਤਿੰਨ ਔਗਣ ਏਡੇ ਚੰਡਾਲ ਨੇ, ਇੰਨੇ ਹਾਵੀ ਨੇ, ਆਪਾਂ ਨੂੰ ਪਤਾ ਹੀ ਨਹੀਂ ਚੱਲਦਾ। ਜਿਹੜਾ ਤਮੋ ਗੁਣ ਹੈ ਨਾ, ਇਹਦਾ ਅਰਥ ਹੁੰਦਾ ਵੀ ਆਪਾਂ ਟਾਈਮ ਨਾਲ ਜਾ ਕੇ ਅਤੇ ਉੱਥੇ ਛੱਕ ਛਕਾ ਕੇ ਅਤੇ ਬੁਰਜੀ ਦੇ ਲਾਗੇ ਪੱਖੇ ਥੱਲੇ ਸਵਾਂਗੇ। ਇਹ ਆਪਾਂ ਵੇਖਦੇ ਹਾਂ ਨਾ, ਖਾਣ ਦਾ ਤਮਾ, ਸੌਣ ਦਾ ਤਮਾ, ਦਲਿੱਦਰੀ ਬੰਦਾ ਉਹਨੂੰ ਕਹਿੰਦੇ ਤਮੋ ਗੁਣੀ। ਰਜੋ ਗੁਣੀ ਦਾ ਭਾਵ ਹੁੰਦਾ ਚੌਧਰੀ ਦੀ ਭੁੱਖ। ਮੇਰੀ ਭਾਈ ਸਾਹਿਬ ਅਰਦਾਸ ਕਰਦੇ ਹੋ, ਮੈਂ MLA ਦੇ ਕਾਗਜ਼ ਭਰੇ ਅਤੇ ਮੈਂ ਜਿੱਤ ਜਾਵਾਂ। ਭਾਈ ਜੀ ਮੇਰੀ ਅਰਦਾਸ ਕਰਦੇ ਹੋ ਵੀ ਮੈਂ ਮਹੱਲੇ ਦਾ ਪੂਰਨੀ ਅਤੇ ਮਹੱਲੇ ਦਾ ਪ੍ਰਧਾਨ ਹੀ ਬਣ ਜਾਵਾਂ। ਇਹਨੂੰ ਕਹਿੰਦੇ ਰਜੋ ਗੁਣ। ਤੀਜਾ ਜਿਹੜਾ ਸਾਨੂੰ ਮਾਰਦਾ ਤਾਂ ਹੈ ਪਰ ਪਤਾ ਨਹੀਂ ਚੱਲਦਾ, ਕੰਮ ਚੰਗੇ ਕਰਨੇ, ਗੁਰਦੁਆਰੇ ਜਾਣਾ, ਝਾੜੂ ਦੇਣਾ, ਗੁਰਮੁਖ ਦੀਆਂ ਗੱਲਾਂ ਕਰਨੀਆਂ। ਲੇਕਿਨ ਇੱਕ ਵਿਚਾਰ ਬਣਿਆ ਵੀ ਭਾਈ ਸਾਹਿਬ ਆਪਾਂ ਮਿਲ ਕੇ ਇੱਕ ਸੋਸਾਇਟੀ ਨਾ ਬਣਾ ਲਈਏ। ਕਿਹੜੀ ਸੋਸਾਇਟੀ? ਜੋੜੇ ਝਾੜਨ ਵਾਲੀ। ਮੈਂ ਬੜਾ ਰਹਿਣ ਹੁੰਦਾ, ਬਹਾਨਾ ਜੋੜੇ ਝਾੜਨ ਦਾ ਅਤੇ ਚੌਧਰੀ ਦੀ ਭੁੱਖ, ਵੀ ਇਹ ਜੋੜਿਆਂ ਦਾ ਪ੍ਰਧਾਨ ਹੈ, ਜੋੜੇ ਖਾਣੇ ਦਾ ਪ੍ਰਧਾਨ। ਚਾਰ ਅਸੀਂ ਇਕੱਠੇ ਹੋਏ ਗਿਆਨੀ, ਬੜੇ ਵਿਦਵਾਨ, ਅਤੇ ਅਸੀਂ ਕਹਿਣਾ ਕਥਾ ਵਾਚਕਾਂ ਦਾ ਮੁਖੀਆ। ਜਦੋਂ ਕਥਾ ਵਾਚਕ ਨੇ ਤਾਂ ਮੁਖੀਆ ਕੌਣ? ਮੁਖੀ ਤਾਂ ਉਹ ਸਾਹਮਣੇ ਸਭਾਏਮਾਨ ਹੈ। ਭਾਵ ਕਿ ਨੇਕ ਕਰਮ ਕਰਦਿਆਂ ਹੋਇਆਂ ਬੰਦੇ ਦੇ ਅੰਦਰੋਂ ਮੈਂ ਦੀ ਤਤ ਕਾਇਮ ਰਹਿਣਾ। ਇਹ ਵੱਡੇ ਸੰਤ ਨੇ। ਹੁਣ ਜਿਵੇਂ ਆਪਾਂ ਵੇਖਦੇ ਸਟੇਜਾਂ 'ਤੇ ਨਾ, ਆ ਕਈ ਬੰਦੇ ਆਉਂਦੇ ਅਤੇ ਉਹਨਾਂ ਵਾਸਤੇ ਚੇਚੇ ਤੌਰ 'ਤੇ ਕੱਪੜਾ ਵਿਛਾਉਣਗੇ। ਪਹਿਲਾਂ ਦੱਸੋ ਵੀ ਪਹਿਲੇ ਕੱਪੜੇ ਭਿੱਟੇ ਨੇ, ਗੱਲ ਯਾਦ ਰੱਖਿਆ ਜੇ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿੰਦੇ ਤਾਣ ਹੁੰਦੇ ਹੋਏ ਨਿਤਾਣਾ, ਮਾਣ ਹੁੰਦੇ ਹੋਏ ਨਿਮਾਣਾ, ਜਿਹੜਾ ਆਪਣੇ ਵਾਸਤੇ ਵਿਸ਼ੇਸ਼ ਬਣ ਕੇ ਆਉਣਾ, ਮਾਰੇ ਜਾਵਾਂਗੇ ਮਾਰੇ। ਗਿਆਨੀ ਜੀ ਤੁਸੀਂ ਬੜੇ ਮੂੰਹ ਪਾਟੇ ਹੋ, ਗੁੱਸਾ ਨਾ ਕਰਨਾ, ਅਤੇ ਤੁਸੀਂ ਤਖ਼ਤ ਪੋਚ 'ਤੇ ਕਿਉਂ ਬੈਠੇ ਹੋ? ਲੋਕਾਂ ਨੂੰ ਸਿੱਖਿਆ ਦੇ, ਤੁਸੀਂ ਕਿਉਂ ਬੈਠੇ ਹੋ? ਮੈਂ ਨਹੀਂ ਬੈਠਾ, ਜਿਹੜੀ ਗੁਰੂ ਦੀ ਸ਼ਬਦ ਦੀ ਵਿਚਾਰ ਕਰਨ ਵਾਲਾ ਬੈਠਾ ਹੈ, ਉਹ ਸ਼ਬਦ ਦੀ ਵਿਚਾਰ ਕਰਕੇ ਉਸ ਨੂੰ ਬਾਇਆ, ਉਹਦੇ ਹੱਡ ਚਮ ਕਰਕੇ ਨਹੀਂ ਬਿਠਾਇਆ ਵੀ ਇਹ ਸੋਹਣਾ ਜਾਂ ਗੱਲਾਂ ਬੂਦੀਆਂ ਕਰਦਾ। ਜਿੰਨਾ ਚਿਰ ਗੁਰਬਾਣੀ ਦੇ ਅਰਥ ਕਰੇਗਾ, ਅਸੀਂ ਗੁਰਬਾਣੀ ਨੂੰ ਸਤਿਕਾਰ ਦਿੱਤਾ ਤਾਂ ਬੈਠਾ ਹੈ, ਜਦੋਂ ਭੋਗ ਪਾ ਦੇਗਾ ਉਹਨੂੰ ਥੱਲੇ ਬਹਿਣਾ ਪਏਗਾ, ਅਤੇ ਜੇ ਨਹੀਂ ਬਹਿੰਦਾ ਤਾਂ ਅਹੰਕਾਰੀ ਹੈ। ਮੈਂ ਆ ਵੇਖਿਆ ਮਸਕੀਨ ਸਾਹਿਬ ਜਦੋਂ ਆਉਂਦੇ ਸਨ ਨਾ, ਅਤੇ ਉਹਦੇ ਸਟੇਜ ਭਰ ਜਾਣੀ 15-20 ਬੰਦਿਆਂ ਦੀ, ਮਸਕੀਨ ਸਾਹਿਬ ਨੇ ਚਲੇ ਜਾਣਾ ਅਤੇ ਮੁੜ ਕੇ ਉਹਨਾਂ ਕਦੇ ਲੱਭਣਾ ਨਹੀਂ। ਮੈਨੂੰ 35 ਸਾਲ ਹੋ ਗਏ, ਮਸਕੀਨ ਸਾਹਿਬ ਨੇ ਆਉਣਾ ਅਤੇ ਉੱਥੇ ਚੌਧਰੀ ਆਉਣੇ 25-26, ਉਹਨਾਂ ਐਨ ਸਟੇਜ ਮੰਨ ਲੈਣੀ ਅਤੇ ਸਾਨੂੰ ਤਾਂ ਕਿਸੇ ਨਾ ਗ੍ਰੰਥੀ ਨੂੰ ਬਹਿਣ ਦੇਣਾ ਨਾ ਸਾਨੂੰ, ਅਤੇ ਜਦੋਂ ਉਹਨਾਂ ਨੇ ਚਲੇ ਜਾਣਾ ਅਤੇ ਮੁੜ ਕੇ ਸਾਲ ਨਹੀਂ ਉਹਨਾਂ ਗੇੜਾ ਮਾਰਨਾ ਵੀ ਮੰਜੀ ਸਾਹਿਬ ਕਿੱਥੇ ਹੈ, ਕੇਵਲ ਫੋਟੋ ਲਵਾਉਣ ਲਈ ਆਉਣਾ। ਇਹਨੂੰ ਕਹਿੰਦੇ ਸਤੋ ਗੁਣ। ਕੰਮ ਚੰਗੇ ਕਰਦੇ ਨੇ ਪਰ ਮੈਂ ਹੈ, ਯਾਦ ਰੱਖਿਆ ਜੇ। 100 ਮਣ ਪੱਕਾ ਦੁੱਧ ਹੋਵੇ ਨਾ, ਅਤੇ ਕਾਂਜੀ ਦਾ 2 ਤੋਲੇ ਉਹਦੇ 'ਚ ਪਾ ਦਈਏ ਅਤੇ ਉਹਦੇ 'ਚੋਂ ਮੱਖਣ ਨਹੀਂ ਜੇ ਨਿਕਲਦਾ। ਮੈਂ ਤਾਂ ਕਾਜੀ ਵੇਖੀ ਨਹੀਂ, ਪਰ ਮੈਂ ਜੋ ਪਾਣੀ 'ਚ ਪੜਿਆ ਨਾ ਇਤਿਹਾਸਾਂ 'ਚ, ਉਹਦੇ ਮੁਤਾਬਕ 100 ਮਣ ਪੱਕਾ ਦੁੱਧ ਹੈ ਅਤੇ ਕਾਂਜੀ ਦਾ ਛੱਟਾ ਦੇ ਦਈਏ ਅਤੇ ਮੱਖਣ ਨਹੀਂ ਨਿਕਲਦਾ। ਕੰਮ ਕਿੰਨੇ ਚੰਗੇ ਕਰੀਏ ਪਰ ਜੇ ਮੈਂ ਨਹੀਂ ਮਰੀ ਤਾਂ ਬਾਤ ਨਹੀਂ ਜੇ ਬਣਨੀ। ਜੇ ਤੜਕੇ ਉੱਠਦੇ ਜਣਾ, ਇਹ ਗੁਰੂ ਉਠਾਉਣ ਵਾਲਾ ਹੈ। ਜਿਸ ਦਿਨ ਇਹਦਾ ਇਰਾਦਾ ਨਾ ਹੋਇਆ, ਉਦੋਂ ਆਪਾਂ ਮੰਜੇ 'ਤੇ ਪਏ ਰਹਿ ਜਾਣਾ ਹੈ। ਜੇ ਆਪਾਂ ਉੱਠ ਕੇ ਆਉਂਦੇ ਤਾਂ ਸਾਨੂੰ ਗੁਰੂ ਉਠਾਉਂਦਾ, ਜੇ ਆਪਾਂ ਨਹਾਉਂਦੇ ਹਾਂ ਤਾਂ ਸਾਨੂੰ ਗੁਰੂ ਨਵਾਉਂਦਾ, ਜੇ ਝਾੜੂ ਦਿੰਦੇ ਹਾਂ ਤਾਂ ਗੁਰੂ ਮਰਾਉਂਦਾ। ਇਹ ਕਿਹਾ ਕਰੋ ਪਾਤਸ਼ਾਹ, ਇਹ ਤੇਰੀ ਹੀ ਰਹਿਮਤ ਹੈ। ਅਤੇ ਇੱਕ ਲਫ਼ਜ਼ ਪੜ੍ਹਿਆ ਕਰੋ, ਮੈਂ 68 ਵਿੱਚ ਇੱਕ ਮੁਸਲਮਾਨ ਬਜ਼ੁਰਗ ਨੇ ਬੋਲਿਆ ਸੀ ਅਤੇ ਮੇਰੇ ਮਨ ਨੂੰ ਵਿੰਨ ਗਿਆ, ਅਤੇ ਮੈਂ ਉਹਦਾ ਪ੍ਰਚਾਰ ਵੀ ਕਰਦਾ ਅਤੇ ਤੁਹਾਨੂੰ ਵੀ ਬੇਨਤੀ ਕਰਾਂਗਾ। ਉਸ ਬਜ਼ੁਰਗ ਨੇ ਆਖਿਆ ਸੀ, ਰੱਬਾ ਤੂੰ ਨਾ ਕਰੇ ਅਤੇ ਕਰੇ ਕਿਹੜਾ, ਮੇਰੀਆਂ ਸਭ ਜ਼ਰੂਰਤਾਂ ਪੂਰੀਆਂ ਨੂੰ, ਲੋਕ ਤੱਕਦੇ ਮੇਰੇ ਗੁਨਾਹ ਵੱਲੇ, ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ, ਲੋਕ ਮੇਰੇ ਔਗਣ ਮੇਦੇ ਨੇ, ਮੈਂ ਤੇਰੀ ਰਹਿਮਤ ਨੂੰ ਮੰਗਦਾ। ਔਰ ਗੁਰੂ ਕੀ ਬਾਣੀ 'ਚ ਇਸ ਰਹਿਮਤ ਦਾ ਵਾਰ ਵਾਰ ਜ਼ਿਕਰ ਹੈ। ਪ੍ਰਸਾਦ, ਪ੍ਰਸਾਦ ਦਾ ਭਾਵ ਹੁੰਦਾ ਰਹਿਮਤ, ਪ੍ਰਸਾਦ ਦਾ ਭਾਵ ਅੰਗਰੇਜ਼ੀ ਵਿੱਚ ਹੁੰਦਾ ਗ੍ਰੇਸ, ਗ੍ਰੇਸ ਆਫ ਗੁਰੂ। ਇਹ ਸਾਰਿਆਂ ਤੋਂ ਵੱਡੀ ਹੈ। ਜਿਹੜੇ ਸ੍ਰੇਸ਼ਟ ਪੁਰਸ਼ ਨੇ
ਉਹਨਾਂ ਵੀ ਸੰਸਾਰ ਨਹੀਂ ਚੁਕਾਇਆ। ਸਿੱਖਦਾ ਰਹੋ ਨਹਿ ਪਤਿਆਇਆ, ਤੇ ਜਿਹੜੇ ਬਹੁਤੀਆਂ ਗੱਲਾਂ ਕਰਨ ਵਾਲੇ ਨੇ ਚੁੰਝ ਗਿਆਨੀ, ਉਹਨਾਂ ਵੀ ਮੇਰੇ ਮਨ ਨੂੰ ਪਤਿਆਇਆ ਨਹੀਂ, ਪਾਪ ਭਤੀਜਿਆ ਨਹੀਂ, ਮੇਰਾ ਮਨ ਮੰਨਿਆ ਨਹੀਂ। ਉਮਰਾ ਉਹ ਆ ਗਏ ਚੇਰਾ, ਇਸ ਪ੍ਰਕਾਰ ਜਿਹੜੇ ਦੇਵੀ ਦੇਵਤੇ ਆਦਿ ਨੇ ਉਹਨਾਂ ਦੇ ਨਾਲ ਗੱਲ ਵੀ ਨਹੀਂ ਬਣੀ, ਕਿਉਂਕਿ ਜਿਹੜਾ ਦੇਵਤੇ ਨੇ ਨਾ ਇਹ ਮੁਕਤੀ ਨਹੀਂ ਦੇ ਸਕਦੇ। ਆਪਾਂ ਗੁਰਬਾਣੀ ਸ਼ਬਦ ਪੜ੍ਹਦੇ ਹਾਂ ਭਗਤਾਂ ਦਾ, ਤੂੰ ਕਹੀਏ ਤੀ ਆਦਿ ਭਵਾਨੀ ਮੁਕਤ ਕੀ ਬਰੀਆ ਕਾਸ਼ ਪਾਲੀ, ਵੀ ਤੈਨੂੰ ਕਹਿੰਦੀ ਆਦਿ ਦੇਵੀ ਹੈ, ਪਰ ਮੁਕਤੀ ਦੇ ਮੌਕੇ 'ਤੇ ਕਿੱਥੇ ਚਲੇ ਜਾਂਦੇ ਹਾਂ, ਮਲਸੀਆਂ ਪਿੰਡ ਹੈ ਨਕੋਦਰ ਦੇ ਲਾਗੇ, ਉੱਥੋਂ ਦਾ ਭਾਈ ਭਗੀਰਥਾ ਹੋਇਆ, ਦੇਵੀ ਦਾ ਬੜਾ ਪਾਰਖ ਸੀ, ਬੰਦੇ ਦਾ ਮੂਡ ਕਿਸੇ ਮੌਕੇ ਜਜ਼ਬਾਤੀ ਹੁੰਦਾ ਬੰਦਾ, ਪਤਾ ਨਹੀਂ ਉਹਨੇ ਕਿੰਨੇ ਕੁ ਸਾਲ ਉਸ ਦੇਵੀ ਮੰਦਰ ਦੀ ਪੂਜਾ ਕੀਤੀ, ਸਤਿਕਾਰ ਕੀਤਾ, ਝਾੜੂ ਮਾਰਿਆ। ਇੱਕ ਦਿਨ ਮੂਡ ਬਣਿਆ, ਕਹਿਣ ਲੱਗਾ ਮਾਂ ਮੈਂ ਅੱਜ ਤੋਂ ਅੱਜ ਉਹਨਾਂ ਚਿਰ ਅੰਨ ਪਾਣੀ ਨਹੀਂ ਖਾਣਾ, ਮੈਂ ਸੌਣਾ ਨਹੀਂ ਜਿੰਨਾ ਚਿਰ ਦਰਸ਼ਨ ਨਹੀਂ ਦਿੰਦੀ ਤੂੰ ਅੱਜ। ਮਲਸੀਆਂ ਪਿੰਡ ਦੀ ਘਟਨਾ ਜੀ ਇਤਿਹਾਸਕ, ਉਹਦੀ ਸ਼ਰਧਾ ਪ੍ਰੇਮ ਨੂੰ ਵੇਖ ਕੇ ਲਿਖਿਆ ਵੀ ਦੇਵੀ ਮਾਤਾ ਪ੍ਰਗਟ ਹੋਏ ਅਤੇ ਕਹਿਣ ਲੱਗੇ ਭਗੀਰਥਿਆ ਦੱਸ। ਕਹਿਣ ਲੱਗਾ ਮਾਂ ਮੁਕਤੀ ਦੇ, ਅਤੇ ਕਹਿਣ ਲੱਗੀ ਮੁਕਤੀ ਮਿਲੇਗੀ ਤੈਨੂੰ ਸੁਲਤਾਨਪੁਰ ਗੁਰੂ ਨਾਨਕ ਦੇ ਕੋਲੋਂ, ਮੈਂ ਪਦਾਰ ਦੇ ਸਕਦੀ, ਮੈਂ ਮੁਕਤ ਨਹੀਂ ਕਰ ਸਕਦੀ। ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਨੀਆਂ, ਉਹ ਭਾਈ ਭਗੀਰਥਾ ਮੁੜ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਸੁਲਤਾਨਪੁਰ ਸੇਵਾ ਕੀਤੀ ਔਰ ਗੁਰੂ ਕੀ ਰਹਿਮ ਦਾ ਪਾਤਰ ਬਣਿਆ। ਇਹ ਬਹੁਤ ਲੰਮੇਰੀ ਕਥਾ, ਉਸ ਪਾਸੇ ਮੈਂ ਨਾ ਜਾਵਾਂ। ਮੁਕਤੀ ਕੇਵਲ ਅਤੇ ਕੇਵਲ ਗੁਰੂ ਪਰਮੇਸ਼ਰ ਕੋਲ ਹੈ, ਦੇਵੀ ਦੇਵਤੇ ਨਹੀਂ ਦੇ ਸਕਦੇ। ਮਿਲ ਰਾਜਨ ਰਾਮ ਨਿਬੇੜਾ, ਤੇ ਰਾਜੇ ਨੂੰ ਮਿਲੇ ਤੇ ਸਾਰਾ ਨਿਬੇੜਾ ਹੋ ਗਿਆ। ਰਾਜਾ ਕੌਣ ਹੈ? ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿੰਦੇ ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ। ਹਰੀ ਦੇ ਸਮਾਨ ਕੋਈ ਰਾਜਾ ਨਹੀਂ, ਜਿਹੜੇ ਭੂਪਤ ਨੇ ਇਹ ਚਾਰ ਦਿਨ ਵਿਖਾਲਾ ਕਰਨ ਵਾਲੇ, ਪੱਲੇ ਇਹਨਾਂ ਦੇ ਕੱਖ ਵੀ ਨਹੀਂ। ਕਿਤੇ ਨਿਗਾਹ ਮਾਰਿਆ ਜੇ ਆਪਣੇ ਵਿਹਦਿਆਂ ਵਿਹਦਿਆਂ ਕਿੰਨੇ ਲੀਡਰ ਚਲੇ ਗਏ, ਅੱਜ ਕੋਈ ਪੁੱਛਦਾ ਉਹਨਾਂ ਨੂੰ? ਪਰ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਸਤਿਕਾਰ ਉਦੋਂ ਵੀ, ਸਤਿਕਾਰ ਅੱਜ ਵੀ, ਕਿਉਂ? ਇਹ ਇਮੋਰਟਲ ਹੈ, ਇਹ ਰਾਜਾ ਹੈ, ਸਾਰੇ ਇਹਦੇ ਕੋਲੋਂ ਮੰਗਦੇ ਹਨ। ਇਸ ਕਰਕੇ ਇੱਥੇ ਮੇਰੇ ਪਾਤਸ਼ਾਹ ਕਹਿੰਦੇ ਨੇ ਭਾਈ ਜਿਹੜਾ ਰਮਿਆ ਹੋਇਆ ਰਾਮ ਹੈ ਨਾ, ਰਾਜਾ ਸਾਰਿਆਂ ਦਾ ਕੋ ਹਰ ਸਮਾਨ ਨਹੀਂ ਰਾਜਾ, ਉਹਦੇ ਨਾਲ ਜੁੜ, ਉਹ ਤੇਰੇ ਇਹ ਨਿਬੇੜੇ ਕਰ ਦੇਵੇਗਾ। ਅਬ ਢੂੰਡਣ ਕਤਹੁ ਨਾ ਜਾਈ, ਜਿਹੜੇ ਇਹਦੇ ਨਾਲ ਸ਼ਬਦ ਨਾਲ ਜੁੜ ਗਏ ਨਾ, ਗੁਰਮੁਖੋਂ ਮੁੜ ਕੇ ਲੱਭਣ ਨਹੀਂ ਜਾਂਦੇ। ਬੜੇ ਦੁੱਖ ਨਾਲ ਕਹਿਣਾ ਪੈਂਦਾ, ਹੋਲਾ ਮਹੱਲਾ ਹੁੰਦਾ ਨਾ, ਹੋਲਾ ਮਹੱਲਾ, ਅਤੇ ਦੋ ਤਰ੍ਹਾਂ ਦੇ ਬੰਦੇ ਜਾਂਦੇ ਨੇ, ਇੱਕ ਜਾਂਦੇ ਨੇ ਕੇਸਗੜ੍ਹ ਸਾਹਿਬ ਬਾਜਾਂ ਵਾਲੇ ਬਾਪੂ ਦੇ ਦਰ 'ਤੇ ਨੱਕ ਰਗੜਨ, ਮੱਥਾ ਟੇਕਣ, ਬੇਨਤੀਆਂ ਕਰਨ, ਅਤੇ ਦੂਜੇ ਪਾਸੇ ਟਰੱਕ ਜਾਂਦੇ ਨੇ ਭੂਤਾਂ ਵਾਲੇ ਬਾਬੇ ਵਡਭਾਗ ਸਿੰਘ ਦੇ ਡੇਰੇ 'ਤੇ, ਉੱਥੋਂ ਫਿਰ ਸਵਾਹ ਮਿਲਦੀ ਹੈ, ਸਵਾਹ ਸਿਰ ਮਾਰਦੇ ਨੇ, ਅਤੇ ਸਵਾਹ ਕਿਉਂ ਮਿਲੀ? ਉਹ ਕਹਿੰਦੇ ਤੂੰ ਗੁਰੂ ਗੋਬਿੰਦ ਸਿੰਘ ਨੂੰ ਛੱਡ ਕੇ ਆਇਆ, ਤੇਰੇ ਸਿਰ ਵਿੱਚ ਸਵਾਹ ਅਤੇ ਤੇਰੇ ਮੂੰਹ ਵਿੱਚ ਵੀ ਸਵਾਹ, ਗੁਰੂ ਨੂੰ ਛੱਡ ਕੇ ਨਾ ਭੜਕਿਆ ਕਰੀਏ। ਤੋ ਆਪ ਢੂੰਡਣ ਕਤਹੁ ਨਾ ਜਾਏ, ਗੁਰਮੁਖਾ ਹੁਣ ਤੈਨੂੰ ਜਾਣ ਦੀ ਕਿਤੇ ਲੋੜ ਨਹੀਂ, ਕਿਉਂਕਿ ਬਾਬੇ ਦੀ ਬਾਣੀ ਕਹਿੰਦੀ, ਗੁਰੂ ਪੰਚਮ ਪਾਤਸ਼ਾਹ ਦਾ ਨਾਵੇਂ ਪਾਤਸ਼ਾਹ ਦਾ ਸ਼ਬਦ ਆਉਂਦਾ ਹੈ ਧਨਾਸਰੀ ਰਾਗ ਵਿੱਚ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ, ਪੋਪ ਮਧ ਜੂੰ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਸ਼ਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ, ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ, ਕਹੋ ਨਾਨਕ ਬਿਨ ਆਪਾ ਚੀਨੇ, ਮਿਟ ਨਾ ਭਰਮ ਕੀ ਕਾਈ। ਜਿੰਨਾ ਚਿਰ ਆਪਣੀ ਸਵੈ ਪੜਚੋਲ ਨਹੀਂ ਕਰਦਾ, ਉਹਨਾਂ ਚਿਰ ਭਰਮ ਦਾ ਜਾਲਾ ਨਹੀਂ ਮਿਟਣਾ। ਆਪਾਂ ਸਵੈ ਪੜਚੋਲ ਨਹੀਂ ਕਰਦੇ, ਮੈਂ ਇੱਕ ਨੁਕਤਾ ਤਕਰੀਬਨ ਜਦੋਂ ਮੇਰੀ ਡਿਊਟੀ ਹੁੰਦੀ ਮੈਂ ਹਰ ਵਾਰੀ ਕਹਿੰਦਾ, ਆਪਾਂ ਦੂਜਿਆਂ ਵੱਲ ਵੇਹਦੇ ਹਾਂ। ਗਿਆਨੀ ਜੀ ਉਹ ਚੁਗਲ ਬੜਾ ਹੈ, ਗਿਆਨੀ ਜੀ ਉਹਦੇ 'ਚ ਆਓ ਗਣ ਗੁਰਮੁਖਾ, ਇਹ એનર્ਜੀ ਉਧਰ ਵੇਸਟ ਨਾ ਕਰ, ਕਿਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਣੇ ਅੰਦਰ ਝਾਤੀ ਮਾਰ, ਤੇਰੇ ਅੰਦਰ ਇੰਨੇ ਉਗਣੇ ਗਿਣੇ ਨਹੀਂ ਜਾਂਦੇ। ਆਪਾਂ ਤਾਂ ਦੂਜਿਆਂ ਦੇ ਉਗਣ ਗਿਣੀ ਜਾਂਦੇ ਨਾ,
किसी नूं ना कहा जी ना किसी नूं आंढी गुआंढी नूं किसी नूं कहण दी लोड़ नहीं। आपां परमेश्वर दे सिख हां, उस वाहिगुरू नूं हाजर नाजर जाण के किते अपने गुनाह वल वेखीए ते गुरमुखो साडे गुनाह की गिणती नहीं हो सकती, साडे गुनाह गिणे नहीं जा सकते। सानू रोजाना हरिमंदर साहब दे विचों सुनेहा मिलता पर आपां बली नहीं करते। हम अवगुण भरे ए गुण नाही, अमृत छाड़ बिखे बेखाई, माया मोह भरम पै भूले सो दारा सू प्रीत लगाई। एक उत्तम पंथ सुनियो गुरसंगत जिथे आप बैठे इस उत्तम पंथ है, ते मन जम त्रास मिटाई एक अरदास पहाड़ कीर्त की गुरु रामदास राखो सुनाई। पातशाह साडी बेनती कि सानू अपनी शर्म च रखना करो। गोबिंद भेटे गुर गोसाई, जेड़ा भाई ज्ञान दे द्वारा इहदा आम प्रचलित है वेदां द्वारा जाणिया जाण वाला, गोबिंद आम प्रचलित करदे ने। गोबिंद भेटे गुर गोसाई, जेड़ा संसार दा मालक परमेश्वर रूप गुरु है ना, जदों उहदे नाल मिल जाएगा ना ते तेरे अंदर किसी प्रकार का कोई संसा रहेगा नहीं। रहाओ बस राम दे करके कृपा करते हैं। आया प्रभ दरबारा, सो बेनती करिया करिए पातशाह मैं तुहाडे दरबार ना कचहरी आप आम प्रचार थोड़ा लभ जा। दरबार साहब गए हैं ज्ञानी जी, क्यों कहते हैं ये दरबार साहब लफ्ज क्यों करे? दरबार का भाव है कचहरी, गुरु की कचहरी में गुरमुखो साढ़े चंगे तो माड़े कर्मों का निर्णय होंगे है। इस करके इत पंक्ति पढ़ी है, आया प्रभ दरबारा, महाराज मैं तेरी कचहरी च आया हाँ, मेरे ते कृपा करी रहम करी। ता सगली मिटी पुकारा, गुरमुखा जो परमेश्वर के दर से आ गयो गुरु के दरबार च आ गयो तेनू किसी को पुकार करन दी लोड़ ही नहीं रहनी। लभदे अपनी पाई, क्योंकि लभदा भावन दा जरूरत अपनिया जरूरत ने भी मैनू महाराज मेरा शरीर ढिला मैनू तंदुरुस्ती दे मैनू घर दे इत्यादिक अपनी मंगा तो गिणिया नहीं जांदियां। लभदा भाव हुंदा डिमांड मंग, जो भी मंगया वो मिल गया। ता कत आवे कत जाई, ते जदों गुरमुखों को लोड़ रही नहीं ते फिर जान किते जान दी लोड़ ही नहीं, फिर ना किते जान दी लोड़ है ना किते आउन दी लोड़ है। तहे साच न्याय निबीरा, जेड़ा गुरु घर है परमेश्वर का घर है ना, इत्थे सच्चा न्याय है, इत्थे किसे दा दबाव नहीं, भावें को वड्डा ते भावें छोटा है। आया सी अकबर गोविंदवाल साहब ते गुरु पातशाह कहिंदे होवेगा वड्डा अपने घर नवाणा बन के आएगा ते गल बनेगी। उन्हें गुरु के लंगर च प्रशादा छकिया मत्था टेकिया ते सतगुरु पातशाह ने उन्हूं भी नवाजिया। सो इस प्रकार इत्थे मेरे पातशाह कहिंदे तां साच न्याय नवेरा, इत्थे गुरमुखो सच्चा इंसाफ, इत्थे किसे प्रकार का को पक्षपात नहीं। उहा सम ठाकुर सम चेरा, इत्थे भावें को भावें सेवक है ते भावें को स्वामी ठाकुर दा भाव स्वामी मालक, जिवें आपां कहिंदे जी साडा मालक है, मैं इहनां दी दुकान ते कम करदा उहनूं कहिंदे ठाकुर। चेरा तो भाव दास चेला नौकर सेवक, इत्थे भावें को सेवक है भावें को वड्डा है इत्थे बराबर ने किसे प्रकार दा मत भेद नहीं। अंतर जामी जाने, आपां उच्ची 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 अरदासां करदे हां, गुरु की बाणी च भगतां दा शब्द आउंदा मुल्ला मनारे क्या चढ़े साईं ना बहरा होए, जां कारण तूं बांग दे दिल ही पीतर जोए। मौलवी जी कणियां पैंदियां ते मनारे ते चढ़न लगे किते पैर ना तिलक जाए, जेड़े खुदा नूं उपर चढ़ के आवाज़ मारनी उह तुहाडे दिल दे अंदर भी है, किनूं सुनाउणा? आपां कई वार बड़ा उच्ची उच्ची, मैनूं माफ़ी देनी, अज कल एक साडे बड़ी गलत टेंडेंसी चली है, असीं अरदास बंदिया नूं खुश कर ली कर लग पए आ कि साडे चौगण है गुरु कृपा करे साडा कितें औगण निकल जाए। अरदास केवल तो केवल गुरु के सन्मुख की जाए, तो महाराज फलाना भी आया फलाना भी आया सारे ते कृपा करो, ते जेड़े आम आए ने ते कृपा होनी नहीं। याद रखिया जे जेड़ा नमाणा बन के आएगा वो बाणी कहिंदी बिन बोलिया सब के जानदा, किश अज आगे कीचे अरदास किनू सुनाउणा है वो बिना बोलन तो भी जानदा। ओहो विचार इत्थे मेरे पातशाह ने दित्ती है
कहिंदे अंतर जामी जाने वो अंदर दी जानदा है ओनू हर चीज दी ज्ञात है। बिन बोलते आप पछाने, बिना बोलन तो गुरमुख पछाण लैंदा ते ओदी सुनन दी शक्ति किन्नी क है। मैं रात बेनती की थी सी कल शाम दे टाइम ते बोल रहा मक्खन शाह लबाणा समुद्र दे विच कोई फोन नहीं। मैं एक बेनती की थी अगे भी मैं कहीं आख्या गुरमुख सानू ज्ञानी दस्या करो जे रब नाल गल करनी ना ते एक नंबर जे 0511 ये मेरी अपनी खोज है 0511 ते जे एमरजेंसी कॉल करनी है ते ओ जे वाहगुरु तुसी कहो भी ज्ञानी जी 513 की होया 511 नंबर है भी सवेरे पांच बाणियां दा नितनेम पांच पांजा एक रह रास दा पाठ एक रात नूं सौण लग्यां कीर्तन सुन दा पाठ ਇਹ ਜੇ ਨੰਬਰ ਬੁਲਾਉਣ ਦਾ ਤਰੀਕਾ ਅਤੇ 0 ਪਹਿਲਾਂ ਤਾਂ ਲਾਉਣਾ ਕਿ ਮਹਾਰਾਜ ਮੈਂ ਕੁਝ ਵੀ ਨਹੀਂ ਜਾਣਦਾ ਜਿੰਨਾ ਚਿਰ 0 ਨਾ ਲਈਏ ਨੰਬਰ ਨਹੀਂ ਮਿਲਦਾ 0 ਦਾ ਭਾਵ ਹੈ ਵੀ ਮੈਂ ਕੁਛ ਵੀ ਨਹੀਂ ਪਰ ਸਵੇਰੇ ਪੰਜ ਬਾਣੀਆਂ ਦਾ ਨਿਤਨੇਮ ਕਰੀਏ ਰਹਿ ਰਾਸ ਦਾ ਪਾਠ ਕਰੀਏ ਰਾਤ ਨੂੰ ਸੌਣ ਲੱਗਿਆਂ ਕੀਰਤਨ ਸੁਲ ਦਾ ਪਾਠ ਕਰੀਏ ਗੱਲ ਬਣ ਜਾਏਗੀ ਅਤੇ ਕਈ ਵਾਰ ਐਮਰਜੈਂਸੀ ਹੁੰਦੀ ਹੈ ਨੰਬਰ ਨਹੀਂ ਮਿਲਦਾ ਉਦੋਂ ਗੁਰਮੁਖੋ ਕੇਵਲ ਅਤੇ ਕੇਵਲ ਇੱਕੋ 0 ਲਾ ਦਿਓ ਵਾਹਿਗੁਰੂ ਵਾਹਿਗੁਰੂ ਕਹੋ ਅਤੇ ਮੂਲ ਮੰਤਰ ਦਾ ਪਾਠ ਕਰ ਲਓ ਉਹ ਸੁਣ ਲੈਂਦਾ ਜੇ ਮੈਨੂੰ ਇੱਕ ਬੀਬੀ ਨੇ ਹਰਿਆਣੇ 'ਚ ਫੋਨ ਕੀਤਾ ਕਰਨਾਲੋਂ ਅਖੇ ਬੀ ਗਿਆਨੀ ਜੀ ਮੈਨੂੰ ਕਿਸੇ ਬਾਬੇ ਨੇ ਆਖਿਆ ਵੀ ਜਿਹਨੂੰ ਬਾਣੀ ਕੰਠ ਨਹੀਂ ਉਹਦੀ ਮੁਕਤੀ ਨਹੀਂ ਹੋਣੀ ਮੈਂ ਆਖਿਆ ਵੀ ਬੀਬੀ ਉਹ ਚੰਗਾ ਬਾਬਾ ਉਹਦਾ ਬੇੜਾ ਗਰਕ ਹੋ ਜਾਇਆ ਇੱਥੇ ਬਾਣੀ ਤਾਂ ਕਹਿੰਦੀ ਪੜ੍ਹਿਆ ਨਾ ਪੜ੍ਹਿਆ ਪਰਮਗਤ ਪਾਵੇ ਗੁਰੂ ਕੀ ਬਾਣੀ ਨੂੰ ਕਨੈਮ ਕਰਨ ਵਾਲਾ ਕੌਣ ਹੈ ਯਾਦ ਰੱਖਿਆ ਜੇ ਉਹਨੂੰ ਅੱਖਰਾਂ ਦੇ ਨਾਲ ਕਾਬੂ ਨਹੀਂ ਕੀਤਾ ਜਾ ਸਕਦਾ ਉਹਨੂੰ ਭਾਵਨਾ ਨਾਲ ਕਾਬੂ ਕੀਤਾ ਜਾ ਸਕਦਾ ਭਾਵਨਾ ਦੇ ਨਾਲ ਪੜ੍ਹਿਆ ਨ ਪੜ੍ਹਿਆ ਪਰਮਗਤ ਪਾਵੇ ਅਸੀਂ ਵਾਹਿਗੁਰੂ ਤਾਂ ਕਹਿ ਸਕਦੇ ਹਾਂ ਅਤੇ ਵਾਹਿਗੁਰੂ ਨੂੰ ਤਾਂ ਇੰਨਾ ਇੰਪੋਰਟੈਂਸ ਦਿੱਤੀ ਹੈ ਗੁਰਮਤ ਨੇ ਭਾਈ ਗੁਰਦਾਸ ਕਹਿੰਦੇ ਜੈਸੇ 68 ਤੀਰਥ ਪਰਸ ਕਿਓ ਜੁਗ ਚਾਰ ਰਿਹੋ ਕਲਾ ਚੜਿਓ ਜੈਸੇ ਕੋਟ ਜਨਮ ਤਬ ਅਰਧ ਮੁਖੀ ਬਸੰਤਰ ਮੈਂ ਤਨ ਦਾਇ ਰਿਹੋ जैसे लाख बार कुरुक्षेत्र में असो में जग भंग ठयो उन अमृत नाम विशेषती जिन एक बार श्री वाहगुरु कहो ये मैं नहीं कहिंदा भाई गुरदास माता भानी दे वीर ते गुरु अर्जन देव दे मामे ने लिखिया जे मूंह जमानी ने लिख के दिता जे वो कहिंदे ने 1,00,000 असो में जग करे कुरुक्षेत्र की धरती ते 1,00,00,000 ਵੇਰਾਂ ਆਪਣੇ ਸਰੀਰ ਦੀਆਂ ਬੋਟੀਆਂ ਕਰਕੇ ਅਤੇ ਅੱਗ ਵਿੱਚ ਹਵਨ ਕਰੇ ਆਪਣੇ ਸਰੀਰ ਦੀਆਂ ਬੋਟੀਆਂ ਦਾ ਇੱਥੇ ਬਸ ਨਹੀਂ ਔਰ ਇਹਦੇ ਨਾਲ 68 ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰੇ ਜਿਹੜੇ 68 ਤੀਰਥ ਨੇ ਉੱਥੇ ਇਸ਼ਨਾਨ ਕਰੇ ਅਤੇ ਚਾਰ ਯੁੱਗ ਦਾ ਭਾਵ ਹੁੰਦਾ ਜਿਹੜਾ ਸਤਯੁੱਗ ਦੀ ਉਮਰ ਹੈ 17,68,000 ਵਰਾ ਤ੍ਰੇਤੇ ਦੀ ਹੈ 12,96,000 ਦੁਆਪਰ ਦੀ ਉਮਰ ਹੈ 8,64,000 ਕਲਯੁੱਗ ਦੀ ਉਮਰ ਹੈ 4,32,000 ਕਹਿੰਦੇ ਇੰਨੇ ਸਾਲ ਬੰਦਾ ਉਸ ਪਹਾੜ 'ਤੇ ਜਾ ਕੇ ਤਪੱਸਿਆ ਕਰ ਲਏ ਹੁਣ ਗਿਣਤੀ ਕਰ ਲਓ ਜਿਹੜੇ ਕਹਿੰਦੇ ਵਾਹਿਗੁਰੂ ਨਾਲ ਕਲਿਆਣ ਨਹੀਂ ਹੋਣੀ ਕਹਿੰਦੇ ਉਸ ਕੈਲਾਸ਼ ਪਰਬਤ 'ਤੇ ਜਾ ਕੇ ਇੰਨਾ ਸਮਾਂ ਜਾ ਕੇ ਤਪ ਕਰੇ ਆਪਣੇ ਸਰੀਰ ਦੀਆਂ ਬੋਟੀਆਂ ਅੱਗ 'ਚ ਪਾ ਕੇ 1,00,00,000 ਵੇਰਾਂ ਹਵਨ ਕਰੇ ਲੱਖ ਵੇਰ ਕੁਰਕਸ਼ੇਤਰ ਦੇ ਜੰਗ ਵਿੱਚ ਜਾ ਕੇ ਸ਼ਹੀਦੀ ਪ੍ਰਾਪਤ ਕਰੇ ਪਰ ਜੇ ਬੰਦਾ ਕਹਿੰਦੇ ਨੇ ਵਾਹਿਗੁਰੂ ਤੇ ਕਹਿੰਦੇ ਸਾਰਾ ਦਾ ਸਾਰਾ ਪੁੰਨ ਉਹਨੂੰ ਘਰ ਬੈਠੇ ਮਿਲ ਗਿਆ ਪੁੰਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ ਜਿਨ ਏਕ ਵਾਰ ਇਹ ਨਹੀਂ ਆਖਿਆ ਵੀ 108 ਵੇਰਾਂ ਜਾਂ 100 ਵੇਰਾਂ ਪੁੰਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ ਜਿਨ ਏਕ ਵਾਰ ਸ੍ਰੀ ਵਾਹਿਗੁਰੂ ਕਹੋ ਜਿਨ ਇੱਕ ਵੇਰਾਂ ਵਾਹਿਗੁਰੂ ਕਹਿ ਦਿੱਤਾ ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਪਿਆਰਿਆ ਉਹ ਬਿਨਾਂ ਬੋਲਣ ਤੋਂ ਵੀ ਸਮਝ ਲੈਂਦਾ ਹੈ ਜਿਵੇਂ ਭਾਗ ਪਰੀ ਅਰਦਾਸਾਂ ਕਰਦੀ ਸੀ ਸ਼੍ਰੀ ਨਗਰ ਸਰਬ ਥਾਨ ਕੋ ਰਾਜਾ ਉਹ ਭਾਈ ਸਾਰਿਆਂ ਥਾਂ ਦਾ ਰਾਜਾ ਉਹਦੀ ਇੱਥੇ ਵੀ ਚੱਲਦੀ ਹੈ ਅਤੇ ਉੱਥੇ ਵੀ ਚੱਲਦੀ ਹੈ ਮੋਦੀ ਦੀ ਚੱਲਦੀ ਹੈ ਅਟਾਰੀ ਬਾਰਡਰ ਤੱਕ ਪਰ ਇਹਨੂੰ ਕੋਈ ਨਹੀਂ ਜੇ ਪੁੱਛਦਾ ਪਰ ਜਿਹੜਾ ਪਰਮਾਤਮਾ ਨਾ ਉਹਦੀ ਉੱਥੇ ਵੀ ਚੱਲਦੀ ਅਤੇ ਇੱਥੇ ਵੀ ਚੱਲਦੀ ਹੈ ਬਿਨਾਂ ਬਾਰਡਰਾਂ ਤੋਂ ਤਹੇ ਅਨਹਦ ਸਭ ਦੀ ਅਗਾਜਾ ਔਰ ਉਹਨਾਂ ਗੁਰਮੁਖ ਪਿਆਰਿਆਂ ਦੇ ਅੰਦਰ ਅਨਹਦ ਦਾ ਭਾਵ ਹੁੰਦਾ ਕੰਟੀਨਿਊਸਲੀ ਲਗਾਤਾਰ ਭਾਵੇਂ ਉਹ ਸੁੱਤੇ ਹੋਣ ਭਾਵੇਂ ਗੱਲਾਂ ਕਰਦੇ ਨੇ ਭਾਵੇਂ ਬੈਠੇ ਨੇ ਪਰ ਉਹਨਾਂ ਦੀ ਜਿਹੜੀ ਧੁਨੀ ਹੈ ਨਾ
वो अठे पैर चलती रही कहें अनहद तो भाव हों हद तो रहत सुत्या भी उन्होंने गुरमुखा का जाप चलता है पर कदों जदों वो हरी राजे जुड़ गए तिस पहे क्या चतुराई आप चलाक बड़े बनते उन्होंने छड़ते हैं गुरबार गुरदेव कहें चतुराई नू चलनी चतुराई ना चतर भुज पाइए चुस्ती चलाकी दे नाल उहदी प्राप्ति नहीं हो सकती ਉਹ ਗੱਲ ਇੱਥੇ ਵੀ ਗੁਰਮੁਖਾ ਉਹਦੇ ਨਾਲ ਚਲਾਕੀ ਨਹੀਂ ਚੱਲਣੀ ਤੇਰੀ ਮਿਲ ਨਾਨਕ ਆਪ ਗਵਾਈ ਗੁਰੂ ਨੂੰ ਮਿਲ ਕੇ ਤੇ ਆਪਣੇ ਆਪ ਨੂੰ ਗਵਾ ਲਾ ਜਿੰਨਾ ਚਿਰ ਦਾਣਾ ਖਾਕ ਨਹੀਂ ਬਣਦਾ ਉਹਨਾਂ ਚਿਰ ਉੱਗਦਾ ਨਹੀਂ ਜੇ ਦਾਣਾ ਸਾਬਤ ਰਿਹਾ ਨਾ ਤੇ ਉਹਨੇ ਉੱਗਣਾ ਨਹੀਂ ਜਾ ਇਸ ਕਰਕੇ ਆਪਣੇ ਆਪ ਨੂੰ ਗਵਾ ਤੇ ਗੁਰਮੁਖਾ ਗੱਲ ਬਣ ਜਾਏਗੀ सतगुरु पातशाह साढ़े ते रहमता करन ये गुरु का स्थान साढ़े जीवन का अंग बने सतगुरु पातशाह रहमता करन भुलां चुकां की माफ़ी बाकी गुरमुखो 12 तो 1 बजे जेड़ा गुरु प्रताप ग्रंथ विच ज्ञानी संतोख सिंह ने गुरु पातशाह की शहीदा प्रसंग जिक्र किया है।